प्यार दे भुलेखे किन्ने सोने सोने खा गए, दूर दूर जांदे जांदे नेड़े नेड़े आ गए। प्यार दे भुलेखे वे सोनिए हाँ चन वे। जी हाँ दोस्तों, साडे भुलेखे थोड़े नाल, थोड़े भुलेखे साडे नाल, क्योंकि अपने सितारे प्रोग्राम दे विच जगदीप थोड़ा सब दा स्वागत कर दिए। और जी आया नु कहोंगे कबूल करो, स्वीकार करो जगदीप वालों। गुड इवनिंग, नमस्ते, सलाम अलैकुम, ते बड़ी प्यार भरी सत श्री अकाल, जय गुरुदेव। होर सुनियो की हाल चाल, इस प्रोग्राम थोड़ा निघा जिहा स्वागत करते हैं। जी आया नु कहोंगे जी सदके जी वारी जनाब, जिथे भी तुसी प्रोग्राम देख रहे हो, जेडे भी शहर दे विच देख रहे हो, यूके दे शहर दे विच, और जेडे भी कंट्री दे विच देख रहे हो, इस वेले यह प्रोग्राम लाइव नीयरली 200 कंट्रीज दे विच जा रहा है। और जिथे जिथे भी जेडी कंट्री तुसी देख रहे हो, थोड़ा स्वागत करते हैं। थोनू पता है कि अपने सितारे प्रोग्राम दे विच जगदीप कोल बड़े कलाकार कलाकार आते हैं। मैं हमेशा ही थोनू दस साडे कोल राइटर्स आंदे ने, पोएट्स आंदे ने, और सिंगर तो आंदे ही आंदे, भंगड़े वाले, गिद्दे वाले, फ्रॉम हॉलीवुड, लॉलीवुड, बॉलीवुड, यू नेम इट। और अजकल तो साडा पंजाबियों का भी नाल बहुत ही खूबसूरत हो गया है बॉलीवुड। सो जितों भी जितों सिंगर आते, असं सब का ही स्वागत करते हैं। सो अज जो मेरे को सिंगर आए हुए ने, उन्हां दी मैं की गल करा, दे आर वंडरफुल, ही इज़ ग्रेट हिमसैल्फ एंड ही इज़ डाउन टू अर्थ परसन, एंड द अदर वन ही इज़ फ्रॉम माई टाउन, आई डिडंट नो दैट। लेकिन मैं स्वागत करांगी साडे वन एंड द ओनली फर्स्ट इन माई लैफ्ट हैंड साइड, साडे ने जगतार सिंह जी शैरी, उन्हां दा स्वागत करते हैं। हैलो जी। जी सत श्री अकाल, जय गुरुदेव, नमस्कार, अस्सलाम वालेकुम, आदाब जी। और जिथे जिथे भी सानू देख रहे हो, बहुत बहुत जी आया ना तुहानू सारयां नू, और बहुत शुक्रिया, मेहरबानी तुहाडा। नहीं जी नहीं, तुसी आप साडे कॉलीग हो, इन्ने वड्डे तुसी आर्टिस्ट हो जी, तुहाडा प्यार है, तुहाडा सत्कार है, बहुत शुक्रिया। बिल्कुल, काशी टीवी ते तुहाडा स्वागत करते हैं, बहुत बहुत धन्यवाद। और मेरे नाल ने साडे राइट हैंड साइड वेरी हैंडसम बॉय, आई विल से ही इज़ वेरी यंग बॉय, लेकिन आई डिडंट नो ही स्पीक सच ए गुड पंजाबी, आई थॉट ही बॉर्न इन इंडिया। आई सेड आर यू फ्रॉम इंडिया, ही सेज नो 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 नो, आई ब्रॉट अप हियर एंड बॉर्न एंड ब्रॉट अप हियर, एंड ही इज मैनी टी। हाउ आर यू मैनी? बस ठीक ठाक। हाय, सत श्री अकाल। सत श्री अकाल, तुहाडे नाल स्वागत करते हैं असीं कांशी टीवी ते। हाँ जी, थोड़ा ओह है उधर नूं देखो, पहली बारी आपा कीता सो। अच्छा अच्छा अच्छा, नर्व्स भी हुंदे। या या या, सो मैनी वेलकम टू द शो। थैंक यू सो मच। थैंक यू। हां जी जगतार जी, फिर बड़ी देर बाद अपनी मुलाकात हुई है ना? बिल्कुल जी, ਤੁਹਾਨੂੰ ਪਤਾ ਹੈ ਤੇ ਕੁਦਰਤੀ ਚੀਜ਼ ਹੈ। हां जी, और ਜਦੋਂ ਮੁਲਾਕਾਤ ਹੋਣੀ ਹੁੰਦੀ ਉਦੋਂ ਹੀ ਹੁੰਦੀ, ਉਦੋਂ ਹੀ ਹੋਣੀ ਹੈ। ਤੁਸੀਂ ਮੇਰੇ ਕੋਲ ਰੇਡੀਓ ਤੇ ਆਏ ਸੀ? हां जी, ਮੈਨੂੰ ਯਾਦ ਹੈ। ਇਹ ਜੀ ਸਕੋ ਕਿ ਤਰ੍ਹਾਂ ਯਾਦ ਹੈ, ਬਹੁਤ ਦੇਰ ਹੋ ਗਈ। हां जी, ਉਦੋਂ ਮੇਰਾ ਖਿਆਲ ਪਹਿਲੀ ਵਾਰ ਮੈਂ ਪਹਿਲੀ ਐਲਬਮ ਰਿਲੀਜ਼ ਕੀਤੀ ਸੀ ਆਪਣੇ ਬੈਕ ਟੂ ਦ ਫਿਊਚਰ। हां जी, ਤੇ ਉਹਦੀ ਪ੍ਰੋਮੋਸ਼ਨ ਵਾਸਤੇ ਮੈਂ ਉਸ ਦੀ ਪ੍ਰੋਮੋਸ਼ਨ ਵਾਸਤੇ ਆਏ ਸੀ। ਆਈ ਐਮ ਸਟਿਲ ਔਨ ਦੈਟ ਰੇਡੀਓ एंड स्टिल ऑन सबरस रेडियो। बिल्कुल, और थोड़ी उत्थे इंटरव्यू की थी, उस तो बाद आज मुलाकात हुई है। बिल्कुल जी, बिल्कुल। लेकिन मैंने पता लगे कि तुम कांच टीवी तो आते रहने, पहले आते रहते जी, जी सारे प्यार करने वाले, सारे जिन्हें भी भैन भरा देखने वाले ने, सारे जिन्हें भी दर्शक देखने वाले, सारे प्यार करते हैं। बिल्कुल बिल्कुल बिल्कुल, प्यार दे नाल है ये चीज़ां। ये प्यार दी तंद ऐसी है जी, खिंच के अपने आप ले। बिल्कुल, कहंदे ना गीत संगीत प्यार नाल ही हुंदा। बिल्कुल जी, जे जिन्नू गीत संगीत आंदा होएगा ना, ओदे अंदर प्यार होएगा, वो अंदरों महसूस करदा है म्यूजिक नू। जी बिल्कुल, देखो असल च मैं जगदीप जी, कई बार मैं कहना हुंदा कि ये जो साडी जिंदगी है ना, एक इंसानी जिंदगी एक गीत दी तरह। हाँ जी, ये मैं एक गीत भी मैं लिखिया, मैं तुहानू सुनावांगा, वैसे उहदे भी कुछ लफ्ज़। हाँ जी, भी जिंदगी जिहड़ी एक गीत दी तरह, और इस करके मैं गीत नू ते जिंदगी नू कंपेयर कीता। अच्छा, जिंदगी का गीत तो सब नू ही गाना पैंदा है। बिल्कुल बिल्कुल, लखां दुख छिपा के दिल विच उपरों मुस्काउणा पैंदा है, ये जिंदगी का गीत तो सब नू ही गाउणा पैंदा। बिल्कुल, ए एस कांग जी याद आ गए, ए एस कांग जी कहिंदे छोटी जिही जिंदगी है, तुसी खुश खुश रहा करो। सो जिंदगी नू खुशी नाल कटना ता भी जिंदगी ने निकल जाना है, जिंदगी नू गमी नाल कटना ता भी जिंदगी ने निकल जाना है। क्यों ना आपा जड़ी उपर वाले ने आपा नू इन्नी सोहनी खूबसूरत जिंदगी की दित्ती है ना, गुरदास मान साहब जी ने जिंदगी खूबसूरत है एक ये फिल्म बनाई सी, इस करके बनाई सी कि इस खूबसूरत जिंदगी नू जियो,
ना कि दम दम घुट के जियो। बिल्कुल, देखो जी जिंदगी है वैसे बहुत ही वाकई खूबसूरत चीज है, लेकिन इन्हें खूबसूरत बनाना और बदसूरत बनाना अपने अपने ते है। बिल्कुल, बिल्कुल बिल्कुल। और क्योंकि ये जिंदगी बहुत जिस तरह फूल है ना, फूल बड़ी थोड़ी देर के पुराने होते हैं लेकिन सब अच्छे लगते हैं। हाँ जी, मैं कुछ दो लाइना लिखी सी, फूल ने थोड़ी देर पुराने मिनटा में दिल मोह लेंदे ने, क्या बात, याद प्यारी छड़ जाते हैं, बेशक घड़ियां पल लेंदे ने। और बिल्कुल जिंदगी भी साड़ी इसे तरह दी है कि बेशक असी थोड़ी देर भावे रहिए लेकिन असी फूलों वांगू खिड़के अपनी जिंदगी जीए और अपने आप में भी खुश रखिए और अपने खुश रहिए तो रहन दईए। You said it. बिल्कुल, मैं जियो तो जीन दियो। मैं किन्नी बारी ना असं ट्यूजडे कॉम्पीटिशन करते हैं, इस तरह के मुहावरे असं लैके आने होंने जितों ना सारियां नूं सीखण नूं भी मिलता है, नाले तो मैसेज कन्वे हो जाता है, साडा फन का फन हो जाता है। वाकई जी बिल्कुल सही, यू नो। सो असी मैं अजकल मुहावरिया का कॉम्पीटिशन शुरू किया हो, सो बहुत ही बिजी लाइन असी कल भी असं मुहावरा किया। मैं कई बार सोचता हूँ कि जिवें मुहावरे ने असं इंडिया दे विच अपने करदे हुंदे सीगे, मतलब कि बड़े पुराने ये चले आ रहे हैं पर उन्हां च तत् सी। बिल्कुल जी बिल्कुल, बड़ी सच्चाई सी, सच्चाई बुजुर्गों ने जिन्हें एवं नहीं किया और बहुत सारे यानी कि सोच समझ के मुहावरे बनाए बनाए हैं और उन्होंने आप चेंज नहीं कर सकते। बिल्कुल, उन्होंने ना उन्होंने अल्फाज ना उन्होंने वर्ड्स असं चेंज नहीं कर सकते क्योंकि बने ही इस करके वो मीनिंगफुल है। बिल्कुल, उन्होंने जो मतलब बिल्कुल हू बहू उन्होंने लफ्जों में नजर आए। सो मैं फिर मीनिंग पूछती हूँ सब। अच्छा अच्छा, क्या यू नो। सो ट्यूजडे एनी वे दैट वॉज ट्यूजडे, तो तुम गीत संगीत थोड़ा शुरू किए काफ़ी देर हो गई है ना जी? हाँ जी, काफ़ी देर हो गई है। वैसे धार्मिक यानी कि शुरुआत तो अपना उस वाहिगुरु के नाम तो की थी से। अच्छा अच्छा, हाँ जी, इस करके कोशिश करी दी हाले भी हाजिरी लगवाइए। हाँ जी, कीर्तन वाले पासे भी और साथ अच्छा। जिस रब ने सानू सब कुछ दिता है उसका शुक्राना करना साडे सब का फर्ज बनता। बिल्कुल, तो तुसी फिर सीखे म्यूजिक? हाँ जी बिल्कुल जी, मैं मैंने इंडिया के इन्ना ज़्यादा सीखने का मौका नहीं मिलया लेकिन जो मैं इतने इंग्लैंड आया हाँ इतने एशियन स्कूल ऑफ म्यूजिक से मैनचेस्टर के हाँ उतों मैं थोड़ी जी सीखा ली। अच्छा अच्छा अच्छा, दैट्स गुड। ए करो फिर थोड़ा जहा गुनगुना दो जिम्मे अपना सी ना जिंदगी का गीत तो अपना जिंदगी का कह रहे वो मैं थोड़ा मैं बिल्कुल कुछ दोस्तों मैं थोड़ा दसागी साढ़े जगतार सिंह शैरी जी लिखते भी हैं और अपना पूछा कदों का लिखना शुरू किया और गाँव तो बड़ा ही खूबसूरत है, क्यों ना आप इन्हों तो थोड़िया जी लाइन सुनीए। समाध फरमाओ जी, मैं ये गीत मैं पेश करांगा, मेरी जिंदगी दे बहुत करीब है और इस सच्चाई भी है। ये जिंदगी दा गीत तां सबनू ही गाउणा पैंदा है, ये जिंदगी दा गीत तां सबनू ही गाउणा पैंदा है, लखां दुख छिपा के पर लखां दुख छिपा के पर उपरों मुस्काउणा पैंदा है, ये जिंदगी दा गीत तां सबनू ही गाउणा पैंदा है, ये जिंदगी दा गीत तां सबनू ही गाउणा पैंदा है। गम दे काले बदल जद पा नेरा वसण आउंदे ने, खुशियां तो सकने खाली दिल पर साज बिज के नाउंदे ने, खुशियां तो सकने खाली दिल पर साज बिज के नाउंदे ने, तन मन सारा जख्मी होवे तन मन सारा जख्मी होवे तां फट सलाउणा पैंदा है, जिंदगी दा गीत तां सबनू ही गाउणा पैंदा है, ये जिंदगी दा गीत तां सबनू ही गाउणा पैंदा है, ये जिंदगी दा गीत तां सबनू ही गाउणा पैंदा है।
क्या बात है, ये जिंदगी का गीत तो सबनों ही गाना पैंदा है, चाहे गमी नाल गाना पैंदा है, चाहे खुशी नाल गाना पैंदा है, लेकिन गाना ही पैंदा है। सो मैं जिस तरह के पहला भी कहा कि इस जिंदगी नू अच्छी तरह गाओ और अच्छी तरह हंडाओ, जिंदगी नू इस तरह ना समझो कि भी ये आई है तो इन्हों निभाना ही पैना है, नो नो, इस नू हंडाओ। जो रब ने इन्नी खूबसूरत जिंदगी दी है ना, उसनों अच्छी तरह आप निभाइए, अच्छी तरह गलबात करिए, प्यार नाल गलबात करिए, ताकि प्यार दे नाल तां कुछ लै भी जावांगे, क्योंकि पिछों साडी गल तां कोई करेगा भी, कोई प्यार नाल गल करदा सी, क्यों जी? जी बिल्कुल जी, है ना, बिल्कुल 100% गल तां ओ गल जिहड़ी अच्छी भी ना कीती होवे तां भी लोकी याद करदे आ, पर ओनू फिर बुरी तरह याद करदे आ। जे आपां प्यार वालियां गल्लां करांगे तां कोई इंसान याद रखू भी ओन फलाना बंदा बड़ा प्यार नाल बोलदा सी। बिल्कुल जी, अक्सर मैं क्या करदा कि एक साडी ए जिंदगी है और इस तों बाद जिहड़ी है ओह भी साडी जिंदगी है। सच्ची गल, और इस करके इत्थे तो चलो असं अपनी जिंदगी जी के थोड़े दिन वास्ते रह के असं चले जाने, जिवें कुछ देर वास्ते मुसाफर आउंदा और सैर करके चलिया जांदा, और बिल्कुल असी भी इसे तरह आउने इस दुनिया की सैर करके वापस चले। जिंदगी मेला है, मेला जी मेला, बिल्कुल ये संसार मेला है, मेले नूं कट के आपां ਉੱਪਰ ਜਾਣਾ ਹੀ ਹੈ, ਸਭ ਨੇ ਜਾਣਾ ਹੈ, ਵਾਰੋ ਵਾਰੀ ਜਾਣਾ। ਬਿਲਕੁਲ ਬਿਲਕੁਲ ਜੀ, ਸਾਰਾ ਹਾਂਜੀ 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 ਬਿਲਕੁਲ। ਇਹ ਤਾਂ ਹੈ ਜਿਵੇਂ ਵੀ ਇਹ ਦੁਨੀਆਂ ਦੇ ਵਿੱਚ ਦੇਖੋ ਇਨਸਾਨ ਬਹੁਤ ਕੁਛ ਕਰਦਾ ਜ਼ਿੰਦਗੀ ਨੂੰ ਜੀਣ ਵਾਸਤੇ, ਬਹੁਤ ਸਾਰੇ ਝੂਠ ਵੀ ਬੋਲਦਾ ਹਾਂਜੀ, ਔਰ ਬਹੁਤ ਸਾਰੀਆਂ ਠੱਗੀਆਂ ਠੋੜੀਆਂ ਵੀ ਕਰਦਾ, ਲੇਕਿਨ ਉਹਨੂੰ ਇਹ ਨਹੀਂ ਪਤਾ ਕਿ ਇਸ ਤੋਂ ਬਾਅਦ ਦੀ ਜ਼ਿੰਦਗੀ ਜਿਹੜੀ ਹੈ ਉਹ ਵੀ ਕੋਈ ਜ਼ਿੰਦਗੀ ਹੈ। ਇਸ ਤੋਂ ਬਾਅਦ ਵਾਲੀ ਜ਼ਿੰਦਗੀ 'ਚ ਦੋ ਦਰਵਾਜ਼ੇ ਹੈ, ਸਵਰਗ ਅਤੇ ਨਰਕ। ਬਿਲਕੁਲ ਬਿਲਕੁਲ ਬਿਲਕੁਲ, ਉੱਥੇ ਇੱਕ ਦਰਵਾਜ਼ਾ, ਉੱਥੇ ਦੋ ਦਰਵਾਜ਼ੇ ਨੇ, ਔਰ ਸਵਰਗ ਅਸੀਂ ਭੁੱਲ ਜਾਂਦੇ। ਔਰ ਜਗਤਾਰ ਜੀ ਮੈਂ ਕਹਾਂਗੀ ਸਵਰਗ ਨਰਕ ਵੀ ਇੱਥੇ ਹੀ ਹੈ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਰੱਬ ਉੱਪਰ ਜਾ ਕੇ ਨਹੀਂ, ਉਹ ਇੱਥੇ ਹੀ ਫਲ ਦੇ ਦਿੰਦਾ। ਹਾਂਜੀ ਹਾਂਜੀ ਬਿਲਕੁਲ, ਇੱਥੇ ਹੀ ਦਿੰਦਾ ਜੀ। ਇੱਥੇ ਦੇਖੋ ਇਨਸਾਨ ਬਹੁਤ ਕੁਛ ਮੇਰੀ ਮੇਰੀ ਕਰਦਾ, ਇਹ ਚੀਜ਼ ਮੇਰੀ ਆ, ਇੰਨੀ ਜਾਇਦਾਦ ਮੇਰੀ ਹੈ, ਹਾਂਜੀ ਆ ਧੀਆਂ ਪੁੱਤ ਨਾਲ ਕੀ ਲੈ ਜਾਣਾ, ਖਾਲੀ ਹੱਥ ਆਇਆ, ਖਾਲੀ ਹੱਥ ਜਾਣਾ। ਬਿਲਕੁਲ ਮੈਨੀ ਜੀ, ਯੂ ਵਰ ਵੈਰੀ ਗੁੱਡ ਔਨ ਤਬਲਾ। ਥੈਂਕ ਯੂ ਜੀ। ਸੋ ਯੂ ਬੀਨ ਲਰਨਿੰਗ? ਵੈਸੇ ਆਈ ਕਾਈਂਡ ਆਫ ਜਸਟ ਪਿਕ ਅਪ ਥਿੰਗਸ naturally, you know, songs on ke, but god gives nahi to nahi वैसे जगदीप जी मैं मानी जी बारे मैं थोड़ा दस दे थोड़ा जा। हां जी, क्योंकि ये म्यूजिक डायरेक्टर भी ने। अच्छा, हां जी, और बहुत सारे साज बजा लेंदे ने। ऑलराइट, मैं पूछ दिया ना नु और केड़ा बजा लेंदे, मेरा भी जड़े इन्हां ने गीतां दा म्यूजिक कर रहे ने फिलहाल। अच्छा, और यानी कि ये कह लो कि ऑल राउंडर ने, वीडियो वेट जैक ऑफ ऑल ट्रेड। बिल्कुल जी बिल्कुल, जैक ऑफ ऑल ट्रेड, जैक ऑफ ऑल ट्रेड। वैसे मेरा एक्चुअली उस्ताद अपने टोल दा अमनहेड, अमनहेड, सो ही इज फ्रॉम आवर टाउन एज वेल। या ही इज, मतलब के रॉयल एमिंगटन स्पा च रॉयल रहंदे है, जेड़ा कि जिनस बड़ा आर्ट है। बिल्कुल जी, तुसी भी उतो ही। मैं मेरे च ना आर्ट नहीं है, नहीं नहीं, बाकी आर्ट है तो इत्थे बैठे हैं। हां जी, मैंने जी ते व्हाट एल्स डू यू प्ले? डिफरेंट, बहुत सारे साज, ये पूछो कि नहीं बजाउंदे। just whatever I can get my hands on, really. You know, main jinna try kar sakda so tolki tad hoya tadvi mein mara mota sikhya si Pradeep Singh hona to oh vi limitation dene. So you can play tol as well? Yeah, tol is my main instrument. Main thing? That, yeah, oh to mera mania, yeah. Acha, that's but, different. And you sing as well? ਕੋਸ਼ਿਸ਼ ਤਾਂ ਕਰ ਲਈ। ਕੋਸ਼ਿਸ਼ ਵੀ ਦੇਖੋ, ਪਤਾ ਕੀ ਹੈ, ਕਾਂਸ਼ੀ ਟੀ ਵੀ 'ਚ ਇਹ ਸਿਫਤ ਹੈ ਕਿ ਇਹ ਸਾਰਿਆਂ ਨੂੰ ਹੀ ਪ੍ਰੈਫਰੈਂਸ ਦਿੰਦੇ ਆ, ਇੱਥੇ ਆ ਕੇ ਸਪੋਰਟ ਕਰਦੇ ਆ, ਪ੍ਰਮੋਟ ਕਰਦੇ ਆ, ਜਿਹੜੇ ਸਾਡੇ ਨਵੇਂ ਸਿੰਗਰਸ ਹੈ ਚਾਹੇ ਸਾਡੇ ਪੁਰਾਣੇ ਸਿੰਗਰਸ ਹੈ, ਸਾਡੇ ਕੋਲ ਲੈਜੈਂਡਸ ਵੀ ਆਉਂਦੇ ਆ। ਔਰ ਮੈਂ ਸਭ ਨੂੰ ਕਹਿੰਦੀ ਹੁੰਦੀ ਹਾਂ, ਚਾਹੇ ਤੁਹਾਡਾ ਇੱਕ ਵੀ ਗਾਣਾ ਨਿਕਲਿਆ ਨਾ, ਕਾਂਸ਼ੀ ਟੀ ਵੀ 'ਤੇ ਆਓ, ਤੁਹਾਨੂੰ ਨਾਲੇ ਪ੍ਰਮੋਟ ਕਰਨਗੇ, ਨਾਲੇ ਤੁਸੀਂ ਆਪਣੇ ਆਪ ਤੁਹਾਡੇ ਹੌਸਲੇ ਬੁਲੰਦ ਹੋਣਗੇ। ਬਿਲਕੁਲ, ਇਹ ਤਾਂ ਹੈ ਨਾ, ਇਹ ਤਾਂ ਇੰਡਸਟਰੀ ਦੇ ਵਿੱਚ ਚਾਹੀਦਾ, ਯੂ ਨੋ, ਚਾਹੀਦਾ। ਲੇਕਿਨ ਕਾਂਸ਼ੀ ਟੀ ਵੀ ਇਜ਼ ਦਾ ਟੀਵੀ ਕਿ ਜਿਹਨੂੰ ਸਭ ਨੂੰ ਹੀ ਸਪੋਰਟ ਕਰਦੇ ਆ। ਹਾਂਜੀ, ਸਭ ਕਮਿਊਨਿਟੀਜ਼ ਨੂੰ ਔਰ ਸਾਰੇ ਤਰ੍ਹਾਂ ਦੇ ਸਿੰਗਰਸ ਨੂੰ। ਬਹੁਤ ਵਧੀਆ ਗੱਲ ਹੈ। ਬਿਲਕੁਲ ਜੀ ਜਗਦੀਪ ਜੀ, ਇੱਕ ਮੈਂ ਗੱਲ ਅਕਸਰ ਕਿਹਾ ਕਰਦਾ ਕਿ ਦੇਖੋ ਇਹ ਦੁਨੀਆ ਬਹੁਤ ਬੇਦਰਦ ਵੀ ਹੈ, ਜਿੱਥੇ ਚੰਗੇ ਲੋਕ ਨੇ ਅਸਲ 'ਚ, ਕਿਉਂਕਿ ਜਿਹੜੀ ਇਹ ਦੁਨੀਆ ਕਾਇਮ ਹੈ ਆਪਣੇ ਚੰਗੇ ਲੋਕ, ਚੰਗੇ ਲੋਕਾਂ ਕਰਕੇ, ਇਹ ਧਰਤੀ ਕਹਿੰਦੇ ਤਾਂ ਹੀ ਖੜੀ ਹੈ। ਬਿਲਕੁਲ, ਇਸੇ ਕਰਕੇ ਖੜੀ ਹੈ ਚੰਗੇ ਅੱਛੇ ਲੋਕਾਂ ਦੇ ਸਿਰ 'ਤੇ, ਲੇਕਿਨ ਇਹਦੇ ਵਿੱਚ ਅੱਛੇ ਵੀ ਨੇ, ਬੁਰੇ ਵੀ ਨੇ, ਬੁਰੇ ਵੀ ਨੇ। ਔਰ ਇਸ ਕਰਕੇ ਉਹਦੇ ਵਿੱਚੋਂ ਜਦੋਂ ਇਨਸਾਨ ਲੰਘਦਾ ਤਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਐਕਸਪੀਰੀਅੰਸ ਤੁਹਾਨੂੰ ਹੁੰਦੇ ਨੇ, ਤਜਰਬੇ ਹੁੰਦੇ ਨੇ, ਤਜਰਬੇ। ਹਾਂਜੀ, ਔਰ ਇਸ ਕਰਕੇ ਜਿਹੜੇ ਇਹਨਾਂ ਨਾਲ ਕਈ ਲੋਕ ਤੁਹਾਨੂੰ ਮਦਦ ਕਰਨ ਵਾਲੇ ਨੇ, ਤੁਹਾਡੀ ਮਦਦ ਕਰਦੇ ਨੇ, ਔਰ ਕਈ ਜਿਹੜੇ ਐਸੇ ਨੇ ਜਿਹੜੀ ਖਰਾਬ ਕਰਨ ਵਾਲੇ, ਖਰਾਬ ਕਰਨ ਵਾਲੇ। ਮੈਂ ਤਾਂ ਕਹਿੰਦੀ ਹੁੰਦੀ ਹਾਂ, ਆਪ ਚੰਗੇ ਜੱਗ ਚੰਗਾ, ਬਿਲਕੁਲ ਜੀ, ਆਪ ਬੁਰੇ ਜੱਗ ਬੁਰਾ। ਜਿਹੜਾ ਚੰਗਿਆ ਨਾ ਉਹਨੂੰ ਸਾਰੇ ਚੰਗੇ ਲੱਗਣਗੇ, ਜਿਹੜਾ ਆਪ ਬੁਰਾ ਉਹਨੂੰ ਸਾਰੇ ਬੁਰੇ ਲੱਗਣਗੇ, ਉਹ ਵੀ ਬੁਰਾ, ਉਹ ਵੀ ਬੁਰਾ, ਉਹ ਕਹਿਣਗੇ ਉਹ ਵੀ ਬੁਰਾ, ਉਹ ਵੀ ਬੁਰਾ, ਉਹਨਾਂ ਨੂੰ ਕਿਸੇ ਚੰਗਿਆਈ ਨਹੀਂ ਦਿਖਦੀ। ਬਾਕੀ ਜੀ, ਅਸੀਂ ਸਾਨੂੰ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਜੇਕਰ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ ਤਾਂ ਬੁਰਾ ਵੀ ਨਾ, ਬੁਰਾ ਵੀ ਨਾ ਕਰੀਏ। ਸਭ ਤੋਂ ਜਿਹੜਾ
ਇਹ ਸਾਡਾ ਮੇਨ ਮਕਸਦ ਇਹ ਹੋਣਾ ਚਾਹੀਦਾ ਜ਼ਿੰਦਗੀ ਦਾ ਅਗਰ ਕਿਉਂਕਿ ਪਹਿਲਾਂ ਤਾਂ ਸਭ ਤੋਂ ਸਾਨੂੰ ਚਾਹੀਦੀ ਕੋਸ਼ਿਸ਼ ਕਰਕੇ ਕਿਸੇ ਦੀ ਮਦਦ ਕਰਨਾ ਲੋੜਵੰਦ ਦੀ ਮਦਦ ਅਸੀਂ ਕਰੀਏ ਬਿਲਕੁਲ ਜੇਕਰ ਨਹੀਂ ਕਰ ਸਕਦੇ ਤਾਂ ਅਸੀਂ ਬੁਰਾ ਵੀ ਨਾ ਕਰੀਏ ਯੂ ਨੋ ਮੈਂ ਜ਼ਿੰਦਗੀ 'ਚ ਇਹ ਕਹਿੰਦੀ ਹਾਂ ਕਿ ਫੇਰ ਚੱਲੋ ਜੀ ਔਰ ਫੇਰ ਚੱਲਣ ਦਿਓ ਜਦੋਂ ਫੇਰ ਉੱਪਰੋਂ ਸਿਰ ਤੋਂ ਨਿਕਲ ਜੇ ਨਾ ਫਿਰ ਮੈਂ ਥੋੜਾ ਜਿਹਾ ਉਹ ਹੋ ਜਾਂਦੀ ਪਾਣੀ ਜਦੋਂ ਸਿਰ ਤੋਂ ਲੰਘ ਜੇ ਪਾਣੀ ਮੁਹਾਵਰਾ ਆ ਗਿਆ ਮੈਂ ਕਹਿੰਦਾ ਪੁਰਾਣੇ ਮੁਹਾਵਰੇ ਗੱਲ ਗੱਲ ਤੇ ਬਣੇ ਆ ਬਿਲਕੁਲ ਯੂ ਨੋ ਸੋ ਨਹੀਂ ਤਾਂ ਆਈ ਕੀਪ ਮਾਈ ਸੈਲਫ ਸੋ ਕਾਮ ਯੂ ਨੋ ਜਿਹੜੇ ਕਿ ਹਰੇਕ ਨੂੰ ਰੱਖਣਾ ਚਾਹੀਦਾ ਚਾਹੀਦਾ ਕਿਉਂਕਿ ਜੇ ਤੁਸੀਂ ਕਾਮ ਰਹੋਗੇ ਨਾ ਤੁਹਾਡੀ ਸਿਹਤ ਠੀਕ ਰਹੂਗੀ ਤੁਹਾਡਾ ਬਲੱਡ ਪ੍ਰੈਸ਼ਰ ਠੀਕ ਰਹੂਗਾ ਬਿਲਕੁਲ ਜੀ ਬਿਲਕੁਲ ਆਪਣੇ ਦੇਖੋ ਗੁਰਬਾਣੀ ਦੇ ਵਿੱਚ ਆਪਣੇ ਫਰੀਦ ਸਾਹਿਬ ਵੀ ਕਹਿੰਦੇ ਕਿ ਫਰੀਦਾ ਗੁੱਸਾ ਮਨ ਨਾ ਹਟਾਏ ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ ਬਿਲਕੁਲ ਕਹਿੰਦੇ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ ਆਪਣੇ ਘਰ ਜਾਈਏ ਪੈਰ ਤਿਨਾ ਦੇ ਚੁੰਮ ਬਿਲਕੁਲ ਜੀ ਬਿਲਕੁਲ ਯੂ ਨੋ ਸੋ ਆਪਾਂ ਜੇ ਕਿਸੇ ਦਾ ਆਏ ਦਾ ਸਵਾਗਤ ਕਰਾਂਗੇ ਨਾ ਜੇ ਤੁਸੀਂ ਕਿਤੇ ਜਾਓਗੇ ਤਾਂ ਹੀ ਤੁਹਾਡਾ ਸਵਾਗਤ ਹੋਊਗਾ ਬਿਲਕੁਲ ਬਿਲਕੁਲ ਜੀ ਦੇਖੋ ਆਪਣੇ ਆਪ ਨੂੰ ਨਾ ਕਈ ਜਿਹੜੇ ਨੇ ਥੋੜ੍ਹੀ ਜਿਹੀ ਕੋਈ ਉਹਨਾਂ ਨੂੰ ਇੱਜ਼ਤ ਮਿਲ ਜਾਏ ਤਾਂ ਆਪਣੇ ਆਪ ਨੂੰ ਬਹੁਤ ਵੱਡਾ ਸਮਝਣ ਲੱਗ ਜਾਂਦੇ ਔਰ ਦੂਸਰਿਆਂ ਨੂੰ ਬਹੁਤ ਨੀਵਾਂ ਸਮਝਦੇ ਨੇ ਤੇ ਉਹਦੇ ਬਾਰੇ ਆਪਣੇ ਫਰੀਦ ਸਾਹਿਬ ਉਹ ਵੀ ਲਿਖਦੇ ਨੇ ਕਿ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ ਆਪ ਨੇੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇ ਬਿਲਕੁਲ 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 ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਫੇਸ ਕਾਲਾ ਮੈਂਡਾ ਫੇਸ ਗੁਣ ਹੀ ਭਰਿਆ ਮੈਂ ਫਿਰ ਲੋਕ ਕਹਿਣ ਪਰ ਵੀ ਦ ਵੇਸ ਸੋ ਯੂ ਨੋ ਇਹ ਲਿਖੀਆਂ ਹੋਈਆਂ ਚੀਜ਼ਾਂ ਨਾ ਕਈ ਵਾਰੀ ਲਿਖੀਆਂ ਹੀ ਰਹਿ ਜਾਂਦੀਆਂ ਬਿਲਕੁਲ ਕਈ ਪੜ੍ਹਦੇ ਆ ਪਰ ਅਸਰ ਨਹੀਂ ਹੁੰਦਾ ਬਿਲਕੁਲ ਅਸਰ ਨਹੀਂ ਕਰਦੇ ਲੇਕਿਨ ਇਹਦੇ ਵਿੱਚ ਜਿੰਨੀ ਸੱਚਾਈ ਹੈ ਉਹ ਸਾਡੀ ਸੋਚ ਤੋਂ ਵੀ ਪਰੇ ਸੱਚੀ ਗੱਲ ਹੈ ਮੈਂ ਤਾਂ ਹੁਣ ਮੈਂ ਆਪਣੇ ਆਪ ਨੂੰ ਜਦੋਂ ਕੋਈ ਪੰਜਾਬੀ ਦਾ ਸਿੰਗਰ ਆਉਂਦਾ ਪੰਜਾਬੀ 'ਚ ਢਾਲ ਲੈਂਦੀ ਹਾਂ ਕੋਈ ਹਿੰਦੀ ਦਾ ਸਿੰਗਰ ਆਉਂਦਾ ਉਹਦੇ 'ਚ ਹਿੰਦੀ 'ਚ ਢਾਲ ਲੈਂਦਾ ਸਾਡੇ ਕੋਲ ਪਾਕਿਸਤਾਨੀ ਸਿੰਗਰ ਆਉਂਦੇ ਹੈ ਅਸੀਂ ਉਹਨਾਂ ਨੂੰ ਉਸ 'ਚ ਢਾਲ ਲੈਂਦੇ ਤੁਸੀਂ ਵਰਸਟ ਸਟਾਈਲ ਹੋ ਨਹੀਂ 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 ਮੈਂ ਵਰਸਟ ਸਟਾਈਲ ਨਹੀਂ ਕੋਸ਼ਿਸ਼ ਕਰੀਦੀ ਹੈ ਆਲਰਾਊਂਡਰ ਕੋਸ਼ਿਸ਼ ਕਰੀਦੀ ਹੈ ਕਿ ਜਿਸ ਤਰ੍ਹਾਂ ਦਾ ਸਿੰਗਰ ਆਵੇ ਉਸ ਤਰ੍ਹਾਂ ਦੀ ਉਹਨਾਂ ਨਾਲ ਅਸੀਂ ਗੱਲਾਂ ਬਾਤਾਂ ਕਰੀਏ ਕੋਈ ਇੰਡੀਆ ਤੋਂ ਆਵੇ ਅਸੀਂ ਉਹਨਾਂ ਦੀ ਇੰਡੀਆ ਦੀ ਗੱਲਾਂ ਕਰਦੇ ਹਾਂ ਤੁਸੀਂ ਇੰਡੀਆ ਤੋਂ ਕਿਹੜੀ ਜਗ੍ਹਾ ਤੋਂ ਸਾਨੂੰ ਸਾਡੇ ਦਰਸ਼ਕਾਂ ਨੂੰ ਦੱਸੋ ਕਿਹੜੀ ਜਗ੍ਹਾ ਤੁਹਾਡਾ ਜਨਮ ਹੋਇਆ ਜੀ ਮੇਰਾ ਜਨਮ ਹੋਇਆ ਇੱਕ ਨਿੱਕਾ ਜਿਹਾ ਪਿੰਡ ਆਪਣੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਅਚਰਾਲ ਖੁਰਦ ਛੋਟੀ ਅਚਰਾਲ ਨੂੰ ਕਹਿੰਦੇ ਔਰ ਬਹੁਤ ਛੋਟਾ ਜਿਹਾ ਪਿੰਡ ਸੀ ਅਸੀਂ ਉੱਥੇ ਰਿਹਾ ਕਰਦੇ ਸੀ ਡੈਡੀ ਸਾਡੇ ਆਪਣੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦਾ ਕੰਮ ਕਰਦੇ ਸੀ ਅੱਛਾ ਔਰ ਉੱਥੇ ਮੇਰਾ ਜਨਮ ਹੋਇਆ ਫਿਰ ਉਸ ਤੋਂ ਬਾਅਦ ਅਸੀਂ ਫਿਰ ਇੱਕ ਰੱਖੜਾ ਮੰਡੌਰ ਜਿਹਨੂੰ ਕਹਿੰਦੇ ਆਪਣਾ ਇਹ ਵੀ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਉੱਥੇ ਆਪਣੀ ਮੈਂ ਪੜ੍ਹਾਈ ਕੀਤੀ ਉੱਥੇ ਮੈਂ ਬਚਪਨ ਆਪਣਾ ਗੁਜ਼ਾਰਿਆ ਪਟਿਆਲਾ 'ਚ ਮੈਂ ਤਾਂ ਸਭ ਨੂੰ ਦੱਸਦੀ ਹੁੰਦੀ ਹਾਂ ਮੈਨੂੰ ਸਾਰੀ ਦੁਨੀਆ ਨੂੰ ਪਤਾ ਲੱਗ ਮੈਂ ਮੇਰੇ ਦਾਦਕੇ ਆ ਪਟਿਆਲੇ ਅੱਛਾ ਕਿਆ ਬਾਤ ਹੈ ਫਿਰ ਤਾਂ ਸਾਡੇ ਪਿੰਡ ਚੰਡੀਗੜ੍ਹ ਮੈਂ ਜੰਮੀ ਪਲੀ ਪਟਿਆਲਾ ਮੇਰੇ ਦਾਦਕੇ ਜਿਹੜੇ ਤੁਸੀਂ ਰੱਖੜਾ ਕਹਿੰਦੇ ਹੋ ਇਹਨਾਂ ਦਾ ਸਕੂਲ ਵੀ ਹੈ ਨਾ ਮਿਸਟਰ ਰੱਖੜਾ ਦਾ ਹਾਂਜੀ ਹਾਂਜੀ ਪ੍ਰਾਈਵੇਟ ਸਕੂਲ ਬਿਲਕੁਲ ਬਿਲਕੁਲ ਦੇ ਯੂ ਆ ਉੱਥੇ ਮੈਂ ਬਚਪਨ ਗੁਜ਼ਾਰਿਆ ਜੀ ਆਪਣਾ ਹਾਂ ਰੱਖੜਾ ਸਾਹਿਬ ਨੇ ਸਕੂਲ ਵੀ ਖੋਲਿਆ ਹੋਇਆ ਉੱਥੇ ਅੱਜ ਕੱਲ ਸੁਰਜੀਤ ਸਿੰਘ ਰੱਖੜਾ ਜੀ ਜੀ ਬਾਕੀ ਮੈਂ ਤਾਂ ਕਿਹਾ ਨੌਲੇਜ ਪਤਾ ਨਹੀਂ ਰੱਬ ਨੇ ਮੈਨੂੰ ਕਿਵੇਂ ਇੰਨੀ ਦੇਤੀ ਸੋਚਦੇ ਸੀ ਕਿ ਕਦੇ ਨਾ ਕਦੇ ਅਸੀਂ ਵੀ ਕੋਸ਼ਿਸ਼ ਕਰੀਏ ਲਿਖਣ ਦੀ ਤੇ ਫਿਰ ਮੈਂ ਪਹਿਲਾ ਗੀਤ ਜਿਹੜਾ 1987 ਦੇ ਵਿੱਚ ਮੈਂ ਲਿਖਿਆ ਔਰ ਉੱਥੋਂ ਫਿਰ ਮੈਂ ਸ਼ੁਰੂਆਤ ਕਰਕੇ ਫਿਰ ਬਸ ਲਿਖਦੇ ਗਏ ਲਿਖਦੇ ਗਏ ਫਿਰ ਵੋਕੈਬਲਰੀ ਆਪੇ ਆਉਣ ਲੱਗ ਜਾਂਦਾ ਬਾਜੀ ਫਿਰ ਹੌਲੀ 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 ਆਪਣਾ ਤਜਰਬਾ ਹੁੰਦਾ ਫਿਰ ਮੈਂ ਹਿੰਦੀ 'ਚ ਵੀ ਕਾਫੀ ਗੀਤ ਲਿਖੇ ਨੇ ਅੱਛਾ ਹਾਂਜੀ ਤੇ ਹਿੰਦੀ ਦੇ ਕਿਹੜੇ ਸਿੰਗਰ ਨੂੰ ਪਸੰਦ ਕਰਦੇ ਹੋ ਹਾਂਜੀ ਹਿੰਦੀ ਦੇ ਮੈਂ ਤਾਂ ਜਿਹੜਾ ਵੀ ਅੱਛਾ ਗੀਤ ਦਾ ਕੋਈ ਯਾਨੀ ਕਿ ਇਹ ਨਹੀਂ ਕੋਈ ਖਾਸ ਲੇਕਿਨ ਫਿਰ ਵੀ ਆਪਣੇ ਦੇਖੋ ਰਫੀ ਸਾਹਿਬ ਕਿਸ਼ੋਰ ਸਾਹਿਬ ਰਫੀ ਸਾਹਿਬ ਅਰੇ ਕੀ ਬਹੁਤ ਯਾਨੀ ਕਿ ਅੱਛੇ ਰਫੀ ਸਾਹਿਬ ਦੇ ਗੀਤ ਕਦੇ ਗਾਏ ਜੀ ਮੈਂ ਗੀਤ ਗਾਏ ਤੇ ਨਹੀਂ ਉਹਨਾਂ ਦੇ ਲੇਕਿਨ ਕਿਉਂਕਿ ਐਡੀ ਵੱਡੀ ਹਸਤੀ ਦੇ ਗੀਤ ਗਾਉਣਾ ਬਹੁਤ ਦੂਰ ਨਹੀਂ ਫਿਰ ਹਿੰਦੀ ਤੁਸੀਂ ਕਹਿੰਦੇ ਲਿਖਦੇ ਹੋ ਨਾ ਹਾਂਜੀ ਮੈਂ ਲਿਖਦਾ ਹਾਂ ਅੱਛਾ ਕਿਹਦੇ ਲਈ ਲਿਖਦੇ ਹੋ ਹਿੰਦੀ ਗੀਤ ਇਹ ਜੀ ਮੈਂ ਆਪ ਹੀ ਮੈਂ ਵੈਸੇ ਆਪਣੇ ਵਾਸਤੇ ਆਪ ਹੀ ਗਾਣੇ ਹੋ ਹਾਂਜੀ ਆਪ ਅੱਛਾ ਦੈਟਸ ਗੁੱਡ ਠੀਕ ਵੈਸੇ ਇੱਕ ਫਿਲਮ ਵੀ ਆ ਰਹੀ ਹੈ ਬਹੁਤ ਜਲਦੀ ਔਰ ਉਹਦੇ 'ਚ ਵੀ ਇੱਕ ਮੇਰਾ ਗੀਤ ਆ ਰਿਹਾ ਅਤੇ ਉਹਦੇ 'ਚ ਮੈਂ ਐਕਟਿੰਗ ਵੀ ਕੀਤੀ ਵੈਸੇ ਕਿਤੇ ਬੰਬੇ ਨਹੀਂ ਇੱਥੇ ਆਪਣੇ ਅੱਛਾ ਆਪ ਬਣਾ ਰਹੇ ਹੋ ਨਹੀਂ ਮੈਂ ਨਹੀਂ ਬਣਾਈ ਜੀ ਨਹੀਂ ਨਹੀਂ ਮਤਲਬ ਮੈਂ ਕਿਹਾ ਆਪ ਇੱਥੇ ਬਣ ਰਹੀ ਹੈ ਫਿਲਮ ਉਹ ਬਣ ਗਈ ਲੇਕਿਨ ਉਹਦੀ ਫਿਲਹਾਲ ਡਬਿੰਗ ਹੋ ਰਹੀ ਹੈ ਅਤੇ ਉਹਦੇ 'ਚ ਮੇਰਾ ਯਾਨੀ ਕਿ ਸੈਕਿੰਡ ਲੀਡ ਪਾਰਟ ਵੀ ਹੈ ਅੱਛਾ ਉਹਦੇ 'ਚ ਮੇਰਾ ਜਿਹੜਾ ਇੱਕ ਜਿਹੜਾ ਗੀਤ ਬੇਸ਼ੱਕ ਮੈਂ ਨਹੀਂ ਗਾਇਆ ਲੇਕਿਨ ਮੇਰਾ ਲਿਖਿਆ ਹੋਇਆ ਗੀਤ ਵੀ ਹੋਏਗਾ ਅੱਛਾ ਵੈਰੀ ਗੁੱਡ ਫੈਂਟੈਸਟਿਕ ਯਾ ਦੈਨ ਕਮ ਅਗੇਨ ਯੂ ਨੋ ਅਸੀਂ ਤਾਂ ਦੱਸਣਾ ਅਸੀਂ ਇੱਥੇ ਬੈਠੇ ਇਸੇ ਕਰਕੇ ਦੱਸਾਂਗੇ ਹਾਂ ਜ਼ਰੂਰ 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 ਹੁਣ ਕੀ ਸੁਣਾਉਣ ਜਾ ਰਹੇ ਜੀ ਜੋ ਤੁਸੀਂ ਆਪਣਾ ਹੋਰ ਕਿਹੜਾ ਸਿੰਗਰ ਪਸੰਦ ਹੈ ਤੁਹਾਨੂੰ ਹੋਰ ਗੁਰਦਾਸ ਮਾਨ ਸਾਹਿਬ ਦੇ ਗੀਤ ਵੀ ਸੁਣਦੇ ਸੀ ਕਹੋ ਤਾਂ ਆਪਣਾ ਥੋੜ੍ਹਾ ਜਿਹਾ ਉਹਨਾਂ ਦਾ ਮੈਂ ਗੁਣਗੁਣਾ ਆਪਣਾ ਬ੍ਰੇਕ ਦਾ ਟਾਈਮ ਹੋ ਰਿਹਾ ਕਿਉਂ ਨਾ ਆਪਾਂ ਬਾਅਦ 'ਚ ਹੁਣ ਸੁਣੀਏ ਕਿਉਂਕਿ ਫਿਰ ਨਹੀਂ ਤਾਂ ਵਿੱਚ ਨੂੰ ਬ੍ਰੇਕ ਆ ਜਾਣੀ ਹੈ ਬਿਲਕੁਲ ਜਦੋਂ ਵੀ ਹੁਕਮ ਹੋ ਹਾਂ ਬਿਲਕੁਲ ਬਿਲਕੁਲ ਮੈਨੀ ਜੀ ਹਾਂਜੀ ਤੁਸੀਂ ਕਿਹੜੇ ਕਿਹੜੇ ਸਿੰਗਰ ਨੂੰ ਪਸੰਦ ਕਰਦੇ ਹੋ ਜ਼ਿਆਦਾ ਜਿਹੜੇ ਪੁਰਾਣੇ ਸਿੰਗਰ ਸੀ ਯਾ ਇਹ ਸ਼ੌਕ ਕਿਵੇਂ ਪਿਆ ਕਿ ਘਰ 'ਚ ਸੀਗਾ ਐਟਮੋਸਫੇਅਰ ਪੁਰਾਣੇ ਸਿੰਗਰਸ ਦਾ ਜ਼ਿਆਦਾ ਗੱਡੀ ਦੇ ਵਿੱਚ ਜਦੋਂ ਵੈਨ ਆਈ ਗਰੂ ਅਪ ਉਦੋਂ ਆਈ ਥਿੰਕ
ਵੱਜਦਾ ਸੀ ਜ਼ੀ ਮਿਊਜ਼ਿਕ ਉਹਦੇ ਉੱਤੇ ਯੂ ਨੋ ਹਰ ਤਰ੍ਹਾਂ ਦੇ ਗਾਣੇ ਵੱਜਦੇ ਸੀ ਬਟ ਜ਼ਿਆਦਾ ਕੁਲਦੀਪ ਮਾਣਕ ਉਹਨਾਂ ਦੇ ਗੀਤ ਸੁਣੇ ਅਤੇ ਆਈ ਬੇਸਿਕਲੀ ਜਸਟ ਨਿਊ ਜਿਹੜੇ ਨਵੇਂ ਗੀਤ ਸੀ ਉਹ ਬਾਅਦ ਵਿੱਚ ਮੈਨੂੰ ਥੋੜ੍ਹਾ ਜਿਹਾ ਇੰਟਰਸਟ ਲੱਗਿਆ ਕਿ ਮੈਂ ਪੁਰਾਣੇ ਸੁਣਾ ਦੈਟਸ ਗੁੱਡ ਬਹੁਤ ਸ਼ੁਕਰੀਆ ਜੀ ਲਓ ਦੋਸਤੋ ਛੋਟੀ ਜਿਹੀ ਬ੍ਰੇਕ ਵੱਲ ਜਾ ਰਹੇ ਨਾ ਜਾਣਾ ਜਸਟ ਸਟੇ ਔਨ ਚੈਨਲ ਕਾਂਸ਼ੀ ਟੀਵੀ ਚੈਨਲ 772 ਤੇ ਅਸੀਂ ਬਹੁਤ ਹੀ ਜਲਦੀ ਵਾਪਸ ਆਵਾਂਗੇ ਔਰ ਇਹਨਾਂ ਦੋਨਾਂ ਕਲਾਕਾਰਾਂ ਨਾਲੇ ਗੱਲਬਾਤ ਕਰਾਂਗੇ ਨਾਲੇ ਤੁਹਾਡਾ ਪੂਰਾ ਇਹ ਮਨੋਰੰਜਨ ਕਰਨ ਦੀ ਕੋਸ਼ਿਸ਼ ਕਰਨਗੇ ਸੋ ਸਟੇ ਟਿਊਨ ਵਿਲ ਬੀ ਬੈਕ ਰੀਲੀ ਰੀਲੀ ਸੂਨ ਅਬ ਨਾ ਕਰ ਜੇ ਚਲੀ ਜਾਵਾਂ ਤੈਨੂੰ ਛੱਡ ਕੇ ਵੇ ਦੱਸ ਰੋਇਆ ਕਰੇਗਾ ਮੈਨੂੰ ਯਾਦ ਕਰਕੇ ਵੇ ਦੱਸ ਰੋਇਆ ਕਰੇਗਾ ਮੈਨੂੰ ਯਾਦ ਕਰਕੇ ਵੇ ਰੱਬ ਨਾ ਕਰੇ ਰੱਬ ਨਾ ਕਰੇ ਨਹੀਂ ਦੋਸਤੋ ਨਾ ਹੀ ਅਸੀਂ ਤੁਹਾਨੂੰ ਛੱਡ ਕੇ ਜਾਣਾ ਨਾ ਹੀ ਤੁਸੀਂ ਸਾਨੂੰ ਛੱਡ ਕੇ ਜਾਣਾ ਔਰ ਕਾਂਸ਼ੀ ਟੀਵੀ 'ਤੇ ਅਸੀਂ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਕਰਾਂਗੇ ਜੀ ਆਇਆਂ ਨੂੰ ਕਹਾਂਗੇ ਜੀ ਸੱਦ ਕੇ ਕਹਾਂਗੇ ਜੀ ਵਾਰੀ ਕਹਾਂਗੇ ਜਨਾਬ ਮੈਂ ਤਾਂ ਕਹਿਣਾ ਕਿ ਜਿਹੜੇ ਜਿਹੜੇ ਸ਼ਹਿਰਾਂ ਦੇ ਵਿੱਚ ਵੀ ਕੱਲ੍ਹ ਵੀ ਸਾਨੂੰ ਮੰਮੀ ਸਾਹਿਬ ਨੇ ਦੱਸਿਆ ਔਰ ਸਾਡੇ ਰੂਪ ਜੀ ਨੇ ਦੱਸਿਆ ਕਿ ਕਿੰਨੀਆਂ ਲਾਈਨਾਂ ਤੁਹਾਡੀਆਂ ਹੋਰ 'ਤੇ ਹੀ ਰਹਿ ਗਈਆਂ ਪ੍ਰੋਗਰਾਮ ਖਤਮ ਹੋ ਗਿਆ ਸੀ ਮੈਂ ਉਸ ਗੱਲ ਦੀ ਬਿਲਕੁਲ ਹੀ ਮਾਫ਼ੀ ਮੰਗਦੀ ਹਾਂ ਲੇਕਿਨ ਅਗਲੇ ਵੀਕ ਟਿਊਸਡੇ ਵੀ ਤੁਹਾਡੀਆਂ ਕਾਲਸ ਲਵਾਂਗੀ ਅਸੀਂ ਵੈਨਸਡੇ ਵੀ ਕਾਲਸ ਲਵਾਂਗੇ ਮੈਨੂੰ ਪਤਾ ਤੁਹਾਡੇ ਦਿਲਾਂ 'ਚ ਬੜੀ ਚਾਹਤ ਹੁੰਦੀ ਹੈ ਗੱਲ ਕਰਨ ਦੀ ਬੜੀ ਤਮੰਨਾ ਹੁੰਦੀ ਹੈ ਸੱਚ ਜਾਣਿਓ ਸਾਡੀ ਵੀ ਤਮੰਨਾ ਓਨੀ ਹੀ ਹੁੰਦੀ ਹੈ ਜਿਸ ਤਰ੍ਹਾਂ ਤੁਹਾਡੇ ਦਿਲ 'ਚ ਪਿਆਰ ਆਉਂਦਾ ਕਿ ਅਸੀਂ ਵੀ ਕਾਂਸ਼ੀ ਟੀਵੀ 'ਤੇ ਬੈਠ ਕੇ ਤੁਹਾਡੇ ਨਾਲ ਗੱਲਾਂ ਕਰੀਏ ਤੁਹਾਡਾ ਪਿਆਰ ਜਿਤਾਈਏ ਔਰ ਇੱਕ ਵਾਰੀ ਫਿਰ ਸਵਾਗਤ ਕਰਦੇ ਹੋਏ ਮੈਂ ਤੁਹਾਨੂੰ ਦੱਸਾਂਗੀ ਅਗਰ ਤੁਸੀਂ ਹੁਣੇ ਟੈਲੀਵਿਜ਼ਨ ਔਨ ਕੀਤਾ ਇਟਸ ਯੋਰ ਫੋਲਟ ਸਾਡੇ ਕੋਲ ਅੱਜ ਦੋ ਗ੍ਰੇਟ ਪੀਪਲ ਆਏ ਹੋਏ ਨੇ ਸਾਡੇ ਦੋ ਗ੍ਰੇਟ ਕਲਾਕਾਰ ਆਏ ਹੋਏ ਨੇ ਔਰ ਇੱਕ ਨਾਲ ਤਾਂ ਮੈਂ ਬਿਲਕੁਲ ਪਹਿਲੀ ਵਾਰੀ ਪਰ ਉਹ ਕਹਿੰਦੇ ਮੈਂ ਤਾਂ ਬਹੁਤ ਵਾਰੀ ਮਿਲਿਆ ਹੋਇਆ ਜਗਦੀਪ ਤੈਨੂੰ ਪਤਾ ਕਿੰਨੀ ਜਗਦੀਪ ਨਿਕੰਮੀ ਹੈ ਕਈ ਵਾਰ ਜਗਦੀਪ ਨੂੰ ਯਾਦ ਹੀ ਨਹੀਂ ਰਹਿੰਦਾ ਕਈਆਂ ਨੂੰ ਮਿਲ ਮਿਲ ਕੇ ਕਿਉਂਕਿ ਹਜ਼ਾਰ ਹਾਂ ਸਾਡੇ ਸਿੰਗਰਸ ਆਉਂਦੇ ਆ ਇੱਥੇ ਸੋ ਇਟਸ ਨਾਈਸ ਟੂ ਸੀ ਐਵਰੀ ਵਨ ਜਦੋਂ ਵੀ ਜਿੰਨੀ ਦੇਰ ਬਾਅਦ ਵੀ ਮਿਲਦੇ ਹਾਂ ਅਸੀਂ ਸੋ ਮੇਰੇ ਨਾਲ ਨੇ ਆਲ ਦਾ ਵੇ ਫਰੋਮ ਮੈਨਚੈਸਟਰ ਸਾਡੇ ਜਗਤਾਰ ਸਿੰਘ ਜੀ ਸ਼ੈਰੀ ਅਤੇ ਨਾਲ ਸਾਡੇ ਨੇ ਮਨੀ ਟੀ ਜੀ ਜਿਹੜੇ ਤਬਲਾ 'ਤੇ ਇਹਨਾਂ ਦਾ ਸਾਥ ਦੇ ਰਹੇ ਨੇ ਔਰ ਉਹਨਾਂ ਨੂੰ ਵੀ ਪੁੱਛਾਂਗੇ ਗਾਉਣ ਦੀ ਜੇ ਪੂਰੀ ਕੋਸ਼ਿਸ਼ ਕਰਨ ਸੋ ਵੈਲਕਮ ਬੈਕ ਜੀ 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 ਦੋਸਤੋ ਮੈਂ ਕਹਿ ਰਿਹਾ ਸਭ ਨੂੰ ਕਿ ਮੈਂ ਜਗਤਾਰ ਸਿੰਘ ਸ਼ੈਰੀ ਨਾ ਕੋਈ ਦੁਸ਼ਮਣ ਅਤੇ ਨਾ ਕੋਈ ਵੈਰੀ ਵੈਰੀ ਤੁਹਾਡਾ ਇਹ ਉਹ ਹੈ ਬਿਲਕੁਲ ਇਹ ਮੇਰਾ ਕੈਚ ਕਰਲਸ ਬਹੁਤ ਸਾਰਾ ਪਿਆਰ ਕਰਦੇ ਨੇ ਸਾਰੇ ਜਿਹੜੇ ਇਸ ਲਾਈਨ ਨੂੰ ਦਰਸ਼ਕ ਨੇ ਬਿਲਕੁਲ ਹਾਂ ਦੈਟਸ ਗ੍ਰੇਟ ਯੂ ਨੋ ਵੈਲਕਮ ਟੂ ਦਾ ਕਾਂਸ਼ੀ ਟੀਵੀ ਅਗੇਨ ਵੈਲਕਮ ਬੈਕ ਵੈਲਕਮ ਬੈਕ ਮੈਨੀ ਜੀ ਸਵਾਗਤ ਜੀ ਆਇਆਂ ਨੂੰ ਹੁਣ ਮੈਂ ਪੰਜਾਬੀ ਬੋਲਦੀ ਹਾਂ ਤੁਹਾਡੇ ਨਾਲ ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਯਾ ਠੀਕ ਹੈ ਹਾਂਜੀ ਹਾਂਜੀ ਆਰ ਯੂ ਇੰਜੋਇੰਗ ਨਹੀਂ ਇੰਜੋਇਮੈਂਟ ਤਾਂ ਪੂਰੀ ਹੈ ਪੂਰੀ ਹੈ ਪੂਰੀ ਦੈਟਸ ਗੁੱਡ ਮੈਂ ਹੁਣ ਤੁਹਾਡੇ ਕੋਲ ਗਾਣਾ ਵੀ ਸੁਣਨਾ ਹੈ ਜ਼ਰੂਰ ਹਾਂਜੀ ਹਾਂਜੀ ਬਹੁਤ ਅੱਛੇ ਸਿੰਗਰ ਨੇ ਜੀ ਅੱਛਾ ਫਿਰ ਆਪਾਂ ਕਿਉਂ ਨਾ ਇਧਰੋਂ ਸ਼ੁਰੂ ਕਰੀਏ ਹਾਂ ਬਿਲਕੁਲ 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 ਹੁਣ ਮੈਨੀ ਜੀ ਕੀ ਸੁਣਾਉਣਾ ਚਾਹੋਗੇ ਇੱਕ ਅੰਕਲ ਜੀ ਨੇ ਗਾਣਾ ਲਿਖਿਆ ਸੀ ਸਾਡੇ ਲਈ ਸਪੈਸ਼ਲੀ ਤੇ ਅੱਛਾ ਕੀ ਬਾਤ ਹੈ ਉਹ ਬਹੁਤ ਜਲਦੀ ਆ ਰਿਹਾ ਨਾ ਜਲਦੀ ਬਹੁਤ ਰਿਲੀਜ਼ ਹੋ ਰਿਹਾ ਯਾ ਆ ਜਾ ਫਿਰ ਮੈਦਾਨ ਚ ਹਾਂਜੀ ਹਾਂਜੀ ਤੂੰ ਐ ਸੋਹਣੀ ਐ ਸ਼ਰਾਬ ਦਾਨੀ ਠੇਕਾ ਸ਼ਰਾਬੀਆਂ ਦੀ ਲਾਈਨ ਲਗੀ ਤੂੰ ਐ ਸੋਹਣੀ ਐ ਸ਼ਰਾਬ ਦਾਨੀ ਠੇਕਾ ਸ਼ਰਾਬੀਆਂ ਦੀ ਲਾਈਨ ਲਗੀ ਪੰਦਾ ਵਿਸਕੀ ਬਣਾਣੀ ਦਾ ਭਲੇਖਾ ਸ਼ਰਾਬੀਆਂ ਦੀ ਲਾਈਨ ਲਗੀ ਤੂੰ ਐ ਸੋਹਣੀ ਐ ਸ਼ਰਾਬ ਦਾਨੀ ਠੇਕਾ ਸ਼ਰਾਬੀਆਂ ਦੀ ਲਾਈਨ ਲਗੀ ਤੂੰ ਐ ਸੋਹਣੀ ਐ ਸ਼ਰਾਬ ਦਾਨੀ ਠੇਕਾ ਸ਼ਰਾਬੀਆਂ ਦੀ ਲਾਈਨ ਲਗੀ ਸ਼ਰਾਬੀਆਂ ਦੀ ਲਾਈਨ ਲਗੀ ਵਾਹ ਜੀ ਵਾਹ ਕੀ ਕਿਆ ਬੁਲੰਦ ਆਵਾਜ਼ ਹੈ ਦੇਖਿਆ ਕਿਆ ਬੁਲੰਦ ਹੈ ਕਮਾਲ ਕਰ ਦਿੱਤੀ ਅੱਛਾ ਬੀਂਗ ਬੋਰਨ ਹੇ ਬਲਕੇ ਜੀ ਬਲਕੇ ਤੇ ਮੈਨੂੰ ਤਾਂ ਸਮਝਦਾ ਤੁਸੀਂ ਸ਼ਰਾਬੀਆਂ ਦੇ ਵੀ ਗਾਣੇ ਲਿਖਦੇ ਹੋ ਉਹ ਬਾਜੀ ਕੀ ਕਰੀਏ ਇਹ ਤੁਹਾਨੂੰ ਪਤਾ ਜੀ ਇਹ ਲਾਈਨ ਐਸੀ ਹੈ ਸਾਰੇ ਪਾਸੇ ਜਾਣਾ ਪੈਂਦਾ ਸਾਰੇ ਪਾਸੇ ਜਾਣਾ ਪੈਂਦਾ ਬਿਲਕੁਲ ਇਹ 뮤직 ਦੀ ਲਾਈਨ ਐਸੀ ਹੁੰਦੀ ਹੈ ਕਿ ਹਰ ਰੰਗ ਸ਼ਾਮਿਲ ਕਰਨਾ ਪੈਂਦਾ ਬਿਲਕੁਲ ਹਰ ਇੱਕ ਤਰ੍ਹਾਂ ਦਾ ਰੰਗ ਹਾਂ ਤੇ ਮੈਨੇ ਜੀ ਤੁਹਾਡੀ ਆਵਾਜ਼ 'ਚ ਮੈਨੂੰ ਥੋੜਾ ਕੁਲਦੀਪ ਮਾਨਕ ਜੀ ਦੀ ਹੋ ਆਂਦੀ ਹੈ ਬਿਲਕੁਲ ਜੀ ਝਲਕ ਅੱਛਾ ਜੀ ਥੈਂਕ ਯੂ ਔਰ ਤੁਸੀਂ ਥੈਂਕ ਯੂ ਯੂ ਲਾਈਕ ਕੁਲਦੀਪ ਮਾਨਕ ਜੀ ਨਹੀਂ ਸਭ ਤੋਂ ਫੇਵਰਟ ਕੁਲਦੀਪ ਮਾਨਕ ਤੇ ਉਸ ਤੋਂ ਬਾਅਦ ਪ੍ਰੋਬਬਲੀ ਚਮਕੀਲਾ ਤੇ ਜਿਹੜੇ ਵੀ ਪੁਰਾਣੇ ਆਰਟਿਸਟ ਅੱਛਾ ਯਾ ਓਲਡ ਇਜ਼ ਗੋਲਡ ਵੀ ਆਰ ਓਲਡ ਵੀ ਆਰ ਗੋਲਡ ਔਰ ਨਾਟ ਗੋਲਡ ਹੀ ਆ ਓਲਡ ਇਜ਼ ਗੋਲਡ ਅੱਛਾ ਤੇ ਤੁਸੀਂ ਕਿਹਾ ਸੀ ਕਿ ਤੁਸੀਂ ਹਿੰਦੀ ਗੀਤ ਵੀ ਲਿਖੇ ਆ ਹਾਂਜੀ ਬਿਲਕੁਲ ਜੀ ਮੈਂ ਤੇ ਕੁਝ ਗੀਤ ਆਊਗਾ ਹਿੰਦੀ ਦਾ ਹਾਂਜੀ ਬਿਲਕੁਲ ਜ਼ਰੂਰ ਆਏਗਾ ਚਲੋ ਕਿਉਂ ਨਾ ਰੈਡੀ ਹੋਵੋ ਲਓ ਦੋਸਤੋ ਸਾਡੇ ਜਗਤਾਰ ਸਿੰਘ ਸ਼ੈਰੀ ਜੀ ਤੁਹਾਨੂੰ ਹੁਣ ਸੁਣਾਉਣਗੇ ਇੱਕ ਹਿੰਦੀ ਦਾ ਗੀਤ ਜੋ ਕਿ ਕਹਿੰਦੇ ਮੈਂ ਜਗਦੀਪ ਜੀ ਆਪ ਲਿਖਿਆ ਮੈਂ ਤਾਂ ਕਿਹਾ ਜੇ ਤੁਸੀਂ ਰਫੀ ਸਾਹਿਬ ਦਾ ਸੁਣਾਉਣਾ ਚਾਹੁੰਦੇ ਹੋ ਤਾਂ ਰਫੀ ਦਾ ਸੁਣਾ ਦਿਓ ਕਹਿੰਦੇ ਨਹੀਂ ਮੈਂ ਆਪ ਵੀ ਲਿਖਿਆ ਹੋਇਆ ਹਿੰਦੀ ਦਾ ਗੀਤ ਕਿਉਂ ਨਾ ਆਪਾਂ ਥੋੜ੍ਹੀ ਜਿਹਾ ਮਜ਼ਾ ਲਈਏ ਹਿੰਦੀ ਦੇ ਗੀਤ ਦਾ ਫਰੋਮ ਜਗਤਾਰ ਸਿੰਘ ਜੀ ਜੀ ਔਰ ਦੋਸਤੋ ਮੈਂ ਇਹ ਕੁਛ ਲਾਈਨਾਂ ਮੈਂ ਤੁਹਾਨੂੰ ਸੁਣਾਵਾਂਗਾ ਪੂਰਾ ਨਹੀਂ ਕਿਉਂਕਿ ਸਾਡੇ ਕੋਲ ਇੰਨਾ ਵਕਤ ਨਹੀਂ ਔਰ ਪੂਰਾ ਤੁਹਾਨੂੰ ਫਿਰ ਜਦੋਂ ਸਾਡੀ ਰਿਕਾਰਡਿੰਗ ਤੁਹਾਨੂੰ ਆਏਗੀ ਤੁਸੀਂ ਵੀਡੀਓ ਦੇਖ ਸਕਦੇ ਹੋ ਹਾਂਜੀ
मैंने लिख दी है यारा तेरे नाम जिंदगानी, मैंने लिख दी है यारा तेरे नाम जिंदगानी, हुई दिल से शुरू पूरी बन गई कहानी, मैंने लिख दी है यारा तेरे नाम जिंदगानी, मैंने लिख दी है यारा तेरे नाम जिंदगानी, मैंने लिख दी है यारा तेरे नाम जिंदगानी। क्या बात है, बिल्कुल। मैंने लिख दी है यारा तेरे नाम जिंदगानी, कुछ दिल से शुरू पूरी बन गई कहानी, पूरी बन गई कहानी। क्या बात है, जिंदगानी किसी के नाम पे लिखना आसान नहीं है, बिल्कुल जी, बिल्कुल। लेकिन लिखन वाले ने खूब लिखिया है, वाकई जी, कोशिश जरूर होंगी, क्योंकि देखो ये जिंदगानी है बड़ी, जो आप पहला भी गल कर रहे हैं कि जिंदगी बड़ी खूबसूरत चीज़ है, और जदों आप किसी के नाम कर दिए ना तो उसके दिल में साढ़े प्रति जो प्यार जो प्यार का सोमा फुटता है ना, उसका नज़ारा सिर्फ उही जानता है। ਇਹ ਨਹੀਂ ਕਿ ਵੀ ਇਨਸਾਨ ਵਾਕਿਆ ਜ਼ਿੰਦਗਾਨੀ ਉਹਦੇ ਨਾਮ ਕਰ ਦਿੰਦਾ, ਇਹ ਆਪਣੀਆਂ ਫੀਲਿੰਗਸ ਹੈ, ਫੀਲਿੰਗਸ ਫੀਲਿੰਗਸ, ਇਹ ਫੀਲ ਕਰ ਸਕਦੇ ਹੋ ਤੁਸੀਂ, ਮਹਿਸੂਸ ਕਰ ਸਕਦੇ ਹੋ ਇਹਨਾਂ ਚੀਜ਼ਾਂ ਨੂੰ, ਔਰ ਫਿਰ ਤੁਹਾਡਾ ਦੋਸਤ ਤੁਹਾਡਾ ਕੋਈ ਫਰੈਂਡ ਕੋਈ ਵੀ ਉਹ ਜਾਣ ਸਕਦੇ ਆ ਕਿ ਇਨਸਾਨ ਕਿੰਨਾ ਪਿਆਰ ਕਰਦਾ। ਬਿਲਕੁਲ, ਔਰ ਦੇਖੋ ਮੈਂ ਅਕਸਰ ਕਿਹਾ ਕਰਦਾ ਕਿ ਜ਼ਿੰਦਗੀ ਤਾਂ ਵੈਸੇ ਕੋਈ ਪਤਾ ਨਹੀਂ ਹੁੰਦਾ ਕਿਹੜੇ ਪਾਸੇ ਤੁਹਾਨੂੰ ਲੈ ਜਾਵੇ, ਇਹ ਜ਼ਿੰਦਗੀ ਐਸੀ ਚੀਜ਼ ਹੈ ਜਿਵੇਂ ਆਪਾਂ ਘਰ ਤੋਂ ਬਾਹਰ ਜਦੋਂ ਪੈਰ ਪਾਈਏ ਨਾ ਇੱਕ ਹਵਾ ਦੇ ਝੋਂਕੇ ਦੀ ਤਰ੍ਹਾਂ, ਸੱਚੀ ਗੱਲ, ਜਿਵੇਂ ਹਵਾ ਜਿਹੜੀ ਹੈ ਨਾ ਜਦੋਂ ਆਪਾਂ ਬਾਹਰ ਜਾਈਏ ਤਾਂ ਇਹ ਨਹੀਂ ਪਤਾ ਉਹਦਾ ਰੁਖ ਕਿਹੜੇ ਪਾਸੇ ਕਿੱਧਰ ਨੂੰ ਜਾਓ, ਔਰ ਬਿਲਕੁਲ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ, ਸਾਨੂੰ ਇਹ ਨਹੀਂ ਪਤਾ ਸਾਨੂੰ ਜ਼ਿੰਦਗੀ ਕਿਹੜੇ ਪਾਸੇ ਲੈ ਜਾਵੇ। ਮੈਂ ਕਹਿੰਦਾ ਘੜੀ ਪਲ ਛਿੰਨ ਦਾ ਨਹੀਂ ਪਤਾ, ਸੋ ਇਸ ਜ਼ਿੰਦਗੀ ਦਾ ਨਾ ਪੂਰਾ ਮਜ਼ਾ ਲੈਣਾ ਚਾਹੀਦਾ, ਬਿਲਕੁਲ ਜੀ, ਹਮੇਸ਼ਾ। ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਸੋ ਮੈਨੀ ਜੀ, ਹਾਂਜੀ, ਮੈਨੂੰ ਫਿਰ ਤੁਸੀਂ ਐਂ ਕਰੋ ਕੁਲਦੀਪ ਮਾਨਕ ਦਾ ਹੀ ਸੁਣਾ ਹੀ ਦਿਓ, ਮੈਨੂੰ ਲੱਗਦਾ ਤੁਹਾਡੇ ਅੰਦਰ ਵੀ ਹੋ ਰਿਹਾ ਨਾ, ਮੈਂ ਸੁਣਾਵਾਂ। ਅੱਛਾ ਜੀ, ਨਹੀਂ ਬਥੇਰੇ ਗੀਤ ਸੁਣਾਉਣ ਵਾਲੇ, ਬਟ ਕਿਹੜਾ ਯਾਦ ਹੈ? ਅੱਛਾ, ਮਾਨਕ ਸਾਹਿਬ ਦਾ। ਹਾਂ, ਬੰਦੇ ਵਿੱਚ ਰਲ ਕੇ ਨਾ ਹੋਵੇ, ਤੀਵੀ ਵਿੱਚ ਵਰ ਕੇ ਨਾ ਹੋਵੇ, ਜੁੱਤੀ ਵਿੱਚ ਜਲ ਕੇ ਨਾ ਹੋਵੇ, ਰਾਈਆਂ ਨੂੰ ਦੱਸਦੀ ਨਾ ਹਾਂ ਨਖਰਿਆਂ ਬਿਨਾਂ ਸੋਹਣੀ ਦੀ, ਬੋਲਾਂ ਨਹੀਂ ਜੱਚਦੀ ਨਾ ਹਾਂ ਨਖਰਿਆਂ ਬਿਨਾਂ ਸੋਹਣੀ ਦੀ। ਬਲਵਿੰਦਰ ਸਫਰੀ ਜੀ ਦਾ ਗੀਤ ਹੈ ਨਾ, ਮੈਨੂੰ ਤੁਸੀਂ ਸਵਾਲ ਕੀਤਾ ਸੀ ਕਿ ਮੈਂ ਸ਼ਰਾਬ ਦੇ ਵੀ ਗੀਤ ਲਿਖੇ ਹੈ ਨਾ, ਤੁਹਾਨੂੰ ਪਤਾ ਕਿ ਹਰ ਇੱਕ ਕਲਾਕਾਰ ਨੂੰ ਹਰ ਇੱਕ ਤਰ੍ਹਾਂ ਦੇ ਲਿਖਣੇ ਪੈਂਦੇ, ਕਾਲੇ ਬੱਦਲਾਂ ਚ ਅੰਬਰਾਂ ਦੇ ਤਾਰੇ ਨੀ ਇੱਕ ਦਿਨ ਲੁਕ ਜਾਣਗੇ, ਕਾਲੇ ਬੱਦਲਾਂ ਚ ਅੰਬਰਾਂ ਦੇ ਤਾਰੇ ਨੀ ਇੱਕ ਦਿਨ ਲੁਕ ਜਾਣਗੇ, ਤੂੰ ਨੀ ਮੁੱਕਣਾ ਸ਼ਰਾਬ ਦੀ ਬੋਤਲੇ ਨੀ ਪੀਣ ਵਾਲੇ, ਪੀਣ ਵਾਲੇ ਮੁੱਕ ਜਾਣਗੇ, ਨਿਪੀਣ ਵਾਲੇ ਮੁੱਕ ਜਾਣਗੇ, ਨਿਪੀਣ ਵਾਲੇ ਮੁੱਕ ਜਾਣਗੇ। ਕਿਆ ਬਾਤ ਹੈ, ਕਿਆ ਬਾਤ ਹੈ, ਹੈ ਕਹਿੰਦਾ ਇਹ ਵੀ ਇੱਕ ਪਾਸਾ ਸ਼ਰਾਬ ਦਾ, ਦੇਖੋ ਵੀ ਇਹਨੇ ਬੋਤਲ ਨੇ ਕਦੇ ਨਹੀਂ ਮੁੱਕਣਾ ਜਦੋਂ ਆਦਤ ਪੈ ਜੇ, ਬਿਲਕੁਲ ਜੀ, ਜਿਹਨੂੰ ਆਦਤ ਪੈ ਜੇ ਪੀਣ ਵਾਲੇ ਮੁੱਕ ਜਾਣਗੇ ਲੇਕਿਨ ਬੋਤਲ ਨਹੀਂ ਕਦੇ ਮੁੱਕਣੀ, ਔਰ ਇਸ ਕਰਕੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹਦੇ ਤੋਂ ਆਪਾਂ ਗੁਰੇਜ਼ ਕਰੀਏ, ਗੁਰੇਜ਼ ਕਰੀਏ, ਦੂਰ ਰਹੀਏ। ਬਿਲਕੁਲ ਬਿਲਕੁਲ, ਸੱਚੀ ਗੱਲ ਹੈ, ਇਹ ਪਤਾ ਕਿ ਜਿਸ ਤਰ੍ਹਾਂ ਗੀਤ ਸੰਗੀਤ ਦਾ ਨਸ਼ਾ ਹੋਵੇ ਨਾ, ਹਾਂਜੀ, ਉਹੀ ਹੋਣਾ ਚਾਹੀਦਾ, ਬਿਲਕੁਲ ਜੀ ਬਿਲਕੁਲ, ਇਹ ਤਾਂ ਨਸ਼ਾ ਜਿਹੜਾ ਗੀਤ ਸੰਗੀਤ ਦਾ ਨਸ਼ਾ ਇੱਕ ਐਸੀ ਚੀਜ਼ ਹੈ, ਇਹਦੇ ਨਾਲ ਬੰਦਾ ਖਤਮ ਨਹੀਂ ਹੁੰਦਾ, ਬਸ ਇਹ ਨਾਲ ਤੁਸੀਂ ਬੋਰ ਹੋ ਸਕਦੇ ਹੋ, ਕਈ ਵਾਰੀ ਜਦੋਂ ਉਹਨਾਂ ਦੇ ਗੀਤ ਪਸੰਦ ਆਉਂਦੇ ਦਿਲ ਹਸ਼ ਹਸ਼ ਕਰ ਉੱਠਦਾ, ਤੇ ਸੋ ਇਹ ਸ਼ਰਾਬ ਜਿਹੜੀ ਦੂਸਰੀ ਆ ਉਹ ਤਾਂ ਫਿਰ ਮਾਰੂਗੀ ਤੁਹਾਨੂੰ, ਮਾਰੇਗੀ ਬਿਲਕੁਲ, ਉਹਦਾ ਕੰਮ ਹੈ ਸਿਰਫ ਮਾਰਨਾ, ਜਿਵੇਂ ਇੱਕ ਠੂਹੇ ਦਾ ਕੰਮ ਹੈ ਡੰਗ ਮਾਰਨਾ, ਔਰ ਸ਼ਰਾਬ ਦਾ ਕੰਮ ਵੀ ਜਿਹੜਾ ਇਹ ਵੀ ਤੁਹਾਨੂੰ ਪਤਾ ਕਿ ਹੈ ਬੁਰਾ ਹੀ ਅਸਰ, ਲੇਕਿਨ ਕੀ ਕਈ ਵਾਰੀ ਕਿਸ ਤਰ੍ਹਾਂ ਦਾ ਮਰਜ਼ੀ ਠੂਹਾ ਹੋਵੇ, ਇਨਸਾਨ ਦਾ ਹੋਵੇ, ਸ਼ਰਾਬ ਦਾ ਹੋਵੇ, ਕਿਸੇ ਦਾ ਹੋਵੇ, ਠੂਹਾ ਖਰਾਬ ਹੀ ਖਰਾਬ ਹੈ, ਬਸ ਉਹ ਖਰਾਬ ਹੀ ਖਰਾਬ,
और लेकिन जे कई बार ये भी कहते कई कहते जी जी किसी ने सवाल किया कहते जी जेकर ये जी बनाई है शराब बनाई कादे वास्ते ये भी पीने वास्ते लेकिन जे सा लोग ने ना वो ठीक है अनलिमिटेड पीन लग जाए लिमिट जड़ी तो उत्ते हो जाना हाँ जी और फिर वो तो कम खराब होता है कम खराब और लिमिट बेशक आप रोटी भी ज्यादा खा ली है तो तुम्हें पता है कोई भी चीज इंग्लिश कहावत है एक्सेस ऑफ एवरीथिंग इज बैड यू नो सो कोई भी चीज में जरूर तो ज्यादा दोस्तों अपन इस्तेमाल करेंगे ना शराब होवे खाना होवे कुछ होवे जरूर तो ज्यादा कहंदे ना किसे दे मरे ते भी इन्ना ना जरूर तो ज्यादा रोवो रब भी उस च ना राजी नहीं होंदा बिल्कुल जी बिल्कुल सही गल मैंने याद है मेरे फादर साहब कहते होंगे सके कि बेटा कोई तकलीफ आई है ना नहीं तो आप रब न गुस्से कर लेंगे बिल्कुल जे आप जरूर तो ज्यादा कोई भी करा तेरा पाना मिठा लगे बाजी बस ओदा पाना है जी ओदा पाना मनना पैंदा सच्ची गल है सो शराबियां ने तो अपने आप मुसीबत पा लेनी है लेकिन उन्होंने आप कहे लिमिट से एवरीथिंग इज गुड लेकिन यह है कि जीडिया ना माड़िया और चंगी चीज़ा रब ने आप ही बनाई ने और कई बार सूँ देखो जरा माड़ी चीज़ के सू कुछ ना कुछ सीखने वास्ते मिलता हाँ जिमें मैं एक बार कई बार स्टेज के उत्ते मैं एग्जाम्पल दिया करना कि एक बार ना एक शराबी बंदा सी और किसी बस स्टैंड उत्ते इंतजार कर रहा बस के और वो एक निका जहा बच्चा आया और उन्हें एक ना शराब की बोतल अपने एक साइड से लुको के रखी हुई और उन्होंने कह लगे कहना बेटे जरा एक मिनट गल सुन वो गया डरता डरता बेचारा गया वो और कह लग्या कि गल सुन मैनू ये दस आ की है कहता ये शराब है कहना पर तेनू पता मैं ये लुको के क्यों रखी तो मुंडा मूँह वाल देख लगे कहता मैं लुको के तां रखी है क्योंकि माड़ी चीज़ है बेटा अपनी जिंदगी दे विच तू कदे भी कोई ऐसी चीज़ ना करी जिहड़ी तेनू लुको के रखनी पवे लुको के देखो कई बार व्हाट ए मैसेज बिल्कुल देखो यानी कि सानू कई बार माड़ी चीज़ को भी सीखने को मिलता है लेकिन डिपेंड करता कि असं कि नजरिए देखते हैं मैं कई बार पता कई कोई सिखाने की कोशिश करे ना अगला कहना लै सानू लैसन देंदे बिल्कुल जी है ना पर ऐ नहीं पता कि बच्चे ना उस लैसन नू सुनदे आ कई पेरेंट्स कहणगे साडे बच्चे तां जी साडी गल नहीं सुनदे और मैं बैठ ला के कहनी हां जदों तुसीं बच्चे नू समझा रहे हो ना जे ओह 100% नहीं लैंदा ना ओह 50% लैंदा ही है ओह इक सुन रहा है किसे पासे तुहानू शो नहीं करदा ओह बच्चा क्यों मैं नहीं एम आई राइट बिल्कुल कि बच्चे जिन्ने मर्जी पेरेंट्स कही जान साडे तां बच्चे जी गल नहीं सुनदे पर ओह सुन रहे हुंदे बच्चे दे डोंट शो कि दे आर लिसनिंग बट दे आर स्टिल लिसनिंग नहीं बिल्कुल 100% दे डू लिसन यू नो पर देखो कि सानू अपने बचपन दा पता है ना असीं भी ओदों ऐ करदे रहे कि नहीं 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 तुसीं तां ऐवें कहंदे रहिंदे हो पर वी आर स्टिल लिसनिंग टू व्हाटएवर दे आर सेइंग सो हमेशा मां-बाप नूं चाहीदा है कि ओह दसी जान बच्चे नूं बिल्कुल जी बिल्कुल कही जान जिन्ना मर्जी तुहानूं लगे कि बच्चा नहीं सुन रहा बच्चा स्टिल लिसनिंग थोड़ी गल नूं और बच्चा फिर वड्डे होकर रियलाइज़ करता है हुण असीं वड्डे होए आ असीं कितना रियलाइज़ करदे आ साडे मां-बाप ने आ किया उदों पहलां आ किया ये ठीक है हुण और देखो जी कई बार ये भी हुंदा इंसान नूं कोई पता नहीं किहड़ी गल किहड़े वेले किसे दे दिमाग दे विच बैठ जाए बैठ जाने नहीं टाइम ते घड़ी बिल्कुल और कई कह दिंदे तेरे मां-बाप ने की सिखाया हां जी फिर बच्चा ये नहीं कह सकदा नहीं सिखाया सिखाया वो बच्चा वड्डे होकर काम च लिआंदा है उन्हां चीज़ां नूं शहरी साहब होर किहड़ा गीत सुना रहे आपां बड़े अज सिखियावां दे सब नूं बस हाँ जी हाँ जी नहीं जड़ा भी मैं अगला गीत मैं सुनाऊँगा एक मैं होर मेरा गीत आ रहा है आप लिखे हाँ जी आ रहा थोड़ा दोस्तों शहरी साहब जी सानू सुनाएंगे एक गीत होर जेड़ा के कहंदे मैं आप लिखे है और हले और रिलीज़ होना है सो कांशी टीवी ते तुसी फर्स्ट टाइम इस गीत दे स्थाई जांतरस देखोगे सुनोगे पिंड आया सोने सजना दा सौ सौ बार सलाम करा पिंड आया सुने सजना दा मैं सौ सौ बार सलाम करा चन्न वर्गा मुखड़ा नजर पिया चन्न वर्गा मुखड़ा नजर पिया मैं खुशियां शगन हजार करा पिंड आया सोने सजना दा मैं सौ सौ बार सलाम करा तैनू हीरा रब बनाया दिल
ਦੇ ਵਿੱਚ ਜੜਾਇਆ ਨੀ ਕਿਆ ਬਾਤ ਹੈ ਕਿਆ ਬਾਤ ਹੈ ਬਹੁਤ ਅੱਛੀ ਤੈਨੂੰ ਹੀਰਾ ਰੱਬ ਬਣਾਇਆ ਨੀ ਮੈਂ ਦਿਲ ਦੇ ਵਿੱਚ ਜੜਾਇਆ ਨੀ ਜੀ ਜੀ ਦਾ ਛੱਲਾ ਝੂਠਾ ਨੀ ਜੀ ਜੀ ਦਾ ਛੱਲਾ ਝੂਠਾ ਨੀ ਨਗ ਪਿਆਰ ਦਾ ਕਿਉਂ ਬਦਨਾਮ ਕਰਾਂ ਚੰਨ ਵਰਗਾ ਮੁਖੜਾ ਨਜ਼ਰ ਪਿਆ ਚੰਨ ਵਰਗਾ ਮੁਖੜਾ ਨਜ਼ਰ ਪਿਆ ਮੈਂ ਖੁਸ਼ੀਆਂ ਸ਼ਗਨ ਹਜ਼ਾਰ ਕਰਾਂ ਪਿੰਡ ਆਇਆ ਸੋਹਣੇ ਸੱਜਣਾ ਦਾ ਮੈਂ ਸੌ ਸੌ ਵਾਰ ਸਲਾਮ ਕਰਾਂ ਮੈਂ ਸੌ ਸੌ ਵਾਰ ਸਲਾਮ ਕਰਾਂ ਬਹੁਤ ਹੀ ਅੱਛੇ ਪਿੰਡ ਆਇਆ ਸੋਹਣੇ ਸੱਜਣਾ ਦਾ ਮੈਂ ਸੌ ਸੌ ਵਾਰ ਸਲਾਮ ਕਰਾਂ ਬਿਲਕੁਲ ਸੱਜਣਾ ਦੇ ਨਾਮ ਦੀ ਤਾਂ ਘੜੀ ਇੱਕ ਮੂੰਹ ਵੀ ਆ ਜਾਏ ਨਾ ਕਹਿੰਦੇ ਨਾ ਕਿਸੇ ਦੀ ਚਿੱਠੀ ਦੇ ਵਿੱਚ ਵੀ ਸੱਜਣ ਦਾ ਨਾਮ ਆ ਜਾਏ ਤੁਹਾਡੇ ਦਾ ਤਾਂ ਵੀ ਤੁਹਾਨੂੰ ਖੁਸ਼ੀਆਂ ਹੋ ਜਾਂਦੀਆਂ ਇੱਕ ਗੀਤ ਨਰਿੰਦਰ ਬੀਬਾ ਜੀ ਦਾ ਇੱਕ ਗੀਤ ਹੁੰਦਾ ਸੀਗਾ ਪਰ ਚਿੱਠੀ ਦੇ ਵਿੱਚ ਗੀਤ ਦੇ ਵਿੱਚ ਨਾਮ ਲਿਖਿਆ ਹੋਇਆ ਕਿ ਜਗਮੋਹਨ ਕੌਰ ਦਾ ਸੀ ਕੁਛ ਮੇਰਾ ਖਿਆਲ ਜਗਮੋਹਨ ਕੌਰ ਦਾ ਸੀ ਲੇਕਿਨ ਕੀ ਹੈ ਕਿ ਦੇਖੋ ਉਦੋਂ ਚਿੱਠੀਆਂ ਦਾ ਜ਼ਮਾਨਾ ਸੀ ਮੈਂ ਕਹਿ ਰਿਹਾ ਸੀ ਲੇਕਿਨ ਅੱਜ ਕੱਲ੍ਹ ਨਹੀਂ ਸੁਰਿੰਦਰ ਕੌਰ ਜੀ ਦਾ ਖਤ ਆਇਆ ਸੋਹਣੇ ਸੱਜਣਾ ਦਾ ਕਦੇ ਰੱਖਦੀਆਂ ਕਦੇ ਚੁੰਮਦੀਆਂ ਹੈਨਾ ਨਾ ਲਿਖੀਆਂ ਤਰੀਕਾਂ ਆਉਣ ਦੀਆਂ ਕਦੇ ਚੁੰਮਦੀਆਂ ਕਦੇ ਰੱਖਦੀਆਂ ਖਤ ਆਇਆ ਸੋਹਣੇ ਸੱਜਣਾ ਦਾ ਮੈਨੂੰ ਇਹਦੇ ਤੇ ਫਿਰ ਮੈਨੂੰ ਯਾਦ ਆ ਗਿਆ ਮੇਰੇ ਮੈਂ ਵੀ ਇਹਦੇ ਤੇ ਲਿਖਿਆ ਸੀ ਕਿ ਚਿੱਠੀ ਦੇ ਕਿ ਚਿੱਠੀ ਸੱਜਣਾ ਨੇ ਭੇਜੀ ਸਾਨੂੰ ਪਿਆਰ ਦੀ ਸਾਨੂੰ ਯਾਦ ਆਈ ਸਾਡੇ ਦਿਲਦਾਰ ਦੀ ਬਹੁਤ ਅੱਛੇ ਸਾਨੂੰ ਯਾਦ ਆਈ ਸਾਡੇ ਦਿਲਦਾਰ ਦੀ ਚਿੱਠੀ ਸੱਜਣਾ ਨੇ ਭੇਜੀ ਸਾਨੂੰ ਪਿਆਰ ਦੀ ਉਹ ਚਿੱਠੀ ਸੱਜਣਾ ਨੇ ਭੇਜੀ ਸਾਨੂੰ ਪਿਆਰ ਦੀ ਕਿਆ ਬਾਤ ਹੈ ਬਹੁਤ ਅੱਛੇ ਬਹੁਤ ਅੱਛੇ ਯੂ ਨਾ ਮਜ਼ਾ ਪ੍ਰੋਗਰਾਮ ਦਾ ਆ ਜਾਂਦਾ ਜਦੋਂ ਕੋਈ ਨਹਿਲੇ ਤੇ ਦਹਿਲਾ ਹੋਵੇ ਮਨੇ ਉੱਥੋਂ ਹੀ ਯਾਦ ਆ ਜਾਂਦਾ ਨਾ ਹੌਲੀ ਹੌਲੀ ਨਹੀਂ ਨਹੀਂ ਮੈਂ ਤਾਂ ਸਿੰਗਰ ਨਹੀਂ ਆ ਤੁਸੀਂ ਤਾਂ ਸਿੰਗਰ ਹੋ ਮਤਲਬ ਕਿ ਜੇ ਮੈਂ ਕੋਸ਼ਿਸ਼ ਕਰ ਰਹੀ ਹਾਂ ਤੁਸੀਂ ਨਾਲ ਦਹਿਲਾ ਮਾਰਤਾ ਦੈਟਸ ਗ੍ਰੇਟ ਨਹੀਂ ਐਸੀ ਗੱਲ ਨਹੀਂ ਜਗਦੀ ਜੀ ਵੈਸੇ ਪਤਾ ਕੀ ਵੰਡਰਫੁਲ ਸਭ ਤੋਂ ਵੱਡੀ ਮੇਰੀ ਕਮਜ਼ੋਰੀ ਹੈ ਵੈਸੇ ਗੀਤ ਮੈਂ ਬੇਸ਼ੱਕ ਕਾਫੀ ਸਾਰੇ ਲਿਖੇ ਲੇਕਿਨ ਮੈਨੂੰ ਯਾਦ ਨਹੀਂ ਰਹਿੰਦੇ ਅੱਛਾ ਲੇਕਿਨ ਅਚਾਨਕ ਯਾਦ ਆ ਜਾਂਦੇ ਜਦੋਂ ਹੁਣ ਤੁਸੀਂ ਕੋਈ ਗੱਲ ਕਰੋ ਨਾ ਫਿਰ ਯਾਦ ਆ ਜਾਂਦੇ ਅਸੀਂ ਤਾਂ ਐਸੇ ਕਰਕੇ ਬੈਠੇ ਹਾਂ ਯਾਦ ਕਰਾਉਣ ਨੂੰ ਸਭ ਨੂੰ ਉਹਨਾਂ ਦੀ ਚੀਜ਼ਾਂ ਕਢਵਾਉਣ ਨੂੰ ਬਿਲਕੁਲ ਉਹਨਾਂ ਦੀਆਂ ਦਿਲਾਂ ਦੀਆਂ ਜਾਣਨ ਨੂੰ ਇਹ ਵੀ ਇੱਕ ਬਹੁਤ ਵੱਡੇ ਅੰਦਾਜ਼ ਇੱਕ ਤਰੀਕਾ ਹੁੰਦਾ ਅੱਛਾ ਮੇਰਾ ਠੀਕ ਹੈ ਬਿਲਕੁਲ ਬਹੁਤ ਪਿਆਰਾ ਅੰਦਾਜ਼ ਨਹੀਂ ਨਹੀਂ ਪਤਾ ਕੀ ਹੈ ਕਿਸੇ ਦੇ ਦਿਲਾਂ 'ਚੋਂ ਗੱਲਾਂ ਕਢਵਾਉਣੀਆਂ ਕਈ ਕਹਿਣਗੇ ਜਗਦੀਪ ਸਾਨੂੰ ਸਮਝ ਨਹੀਂ ਆਉਂਦਾ ਸੀ ਕੀ ਗੱਲ ਕਰਾਂਗੇ ਮੈਂ ਕਿਹਾ ਤੁਸੀਂ ਮੇਰੇ 'ਤੇ ਰਹਿਣ ਬਿਲਕੁਲ ਸਾਨੂੰ ਵੀ ਨਹੀਂ ਸੀ ਪਤਾ ਸੀ ਕੀ ਆ ਕੇ ਕਹਿਣਾ ਔਰ ਕੀ ਬੋਲਣਾ ਔਰ ਕੀ ਬਿਲਕੁਲ ਮੈਂ ਨਾ ਤੁਹਾਨੂੰ ਕਿਹਾ ਪੁੱਛਿਆ ਵੀ ਤੁਹਾਨੂੰ ਮੈਂ ਕੀ ਪੁੱਛਣਾ ਕੀ ਕਹਿਣਾ ਸੋ ਜਿਹੜੀ ਨਾ ਨੈਚੁਰਲ ਚੀਜ਼ਾਂ ਹੁੰਦੀਆਂ ਮੈਂ ਕਦੇ ਕੋਈ ਕੁਐਸਚਨ ਲਿਖ ਕੇ ਵੀ ਨਹੀਂ ਲਿਆਉਂਦੀ ਇਟਸ ਜਸਟ ਸਾਡੀਆਂ ਇੰਟਰਵਿਊਜ਼ ਹੈ ਨਾ ਇਟਸ ਅ ਕਨਵਰਸੇਸ਼ਨ ਬਿਲਕੁਲ ਅਸਲ ਦੇ ਵਿੱਚ ਦੇਖੋ ਜੀ ਮੈਂ ਵੀ ਖੁਦ ਕਾਫੀ ਸਾਰੀਆਂ ਇੰਟਰਵਿਊਜ਼ ਕੀਤੀਆਂ ਨੇ ਔਰ ਕਿਉਂਕਿ ਅਸਲ ਦੇ ਵਿੱਚ ਇੰਟਰਵਿਊ ਕਹਿੰਦੇ ਹੀ ਉਸ ਚੀਜ਼ ਨੂੰ ਨੇ ਜਿਹੜੀ ਕਿ ਅਸੀਂ ਬਿਨਾਂ ਯਾਨੀ ਕਿ ਜਾਣੇ ਤੋਂ ਅਸੀਂ ਕਿਸੇ ਨੂੰ ਕਰੀਏ ਤਾਂ ਬਿਲਕੁਲ ਕਿਉਂਕਿ ਜੋ ਅਸੀਂ ਕਿਸੇ ਵਾਸਤੇ ਪੁੱਛਦੇ ਹਾਂ ਉਹੀ ਲੱਗਦਾ ਉਹੀ ਸਵਾਲ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਦੇ ਹੁੰਦੇ ਨੇ ਔਰ ਇਸ ਕਰਕੇ ਜਿਹੜਾ ਉਹੀ ਚੀਜ਼ ਚੰਗੀ ਲੱਗਦੀ ਹੈ ਜਿਹੜੀ ਕਿ ਉਹ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਮੈਂ ਕਹਿੰਦਾ ਕਈ ਪ੍ਰੈਜ਼ੈਂਟਰ ਲਿਖ ਕੇ ਆਉਂਦੇ ਕੁਐਸਚਨ ਫਿਰ ਉਹ ਵੀ ਪੀਪਲ ਕੈਨ ਟੈਲ ਵੀ ਇਹ ਲਿਖਿਆ ਹੋਇਆ ਬੋਲੀ ਜਾਂਦਾ ਸੋ ਜਿਹੜੀ ਕਨਵਰਸੇਸ਼ਨ ਹੁੰਦੀ ਹੈ ਨਾ ਉਹਦੇ 'ਚ ਸਾਰਾ ਕੁਝ ਬਾਹਰ ਆ ਜਾਂਦਾ ਉਹ ਖੁਦ ਬਖੁਦ ਆ ਜਾਂਦਾ ਹਾਂ ਤਾਂ ਤੁਹਾਡੀ ਫਿਰ ਐਜੂਕੇਸ਼ਨ ਸਾਰੀ ਪਟਿਆਲਾ ਦੇ ਕੋਲ ਹੋਈ ਜੀ ਮੈਂ ਨਾਭਾ ਰਿਪਦਮਨ ਕਾਲਜ ਵੀ ਪੜ੍ਹਿਆ ਨਾਭਾ ਅਤੇ ਆਪਣੇ ਪਟਿਆਲੇ ਦੇ ਵਿੱਚ ਵੀ ਔਰ ਬਾਕੀ ਪਿੰਡ ਦੇ ਪਿੰਡ ਵੀ ਆਪਣੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬੀ ਯੂਨੀਵਰਸਿਟੀ 'ਚ ਅੱਛਾ ਅੱਛਾ ਦੈਟਸ ਗ੍ਰੇਟ ਅਤੇ ਫਿਰ ਇੱਥੇ ਆ ਕੇ ਮਿਊਜ਼ਿਕ ਦਾ ਜਿਹੜਾ ਪ੍ਰੋਫੈਸ਼ਨਲੀ ਇੱਥੇ ਆ ਕੇ ਗਾਣ ਲੱਗੇ ਹਾਂਜੀ ਇੱਥੋਂ ਆ ਕੇ ਮੈਂ ਸ਼ੁਰੂਆਤ ਕੀਤੀ ਕਿਉਂਕਿ ਉੱਥੇ ਤਾਂ ਤੁਹਾਨੂੰ ਪਤਾ ਕਿ ਜਦੋਂ ਕਾਲਜ ਦਾ ਜ਼ਮਾਨਾ ਹੁੰਦਾ ਘਰੋਂ ਕਾਲਜ ਜਾਂਦੇ ਸੀਗੇ ਔਰ ਕਾਲਜ ਪੜ੍ਹ ਕੇ ਘਰ ਆ ਜਾਣਾ ਫਿਰ ਰੂਟੀਨ ਇਸੇ ਤਰ੍ਹਾਂ ਚੱਲਦੀ ਰਹਿੰਦੀ ਸੀ ਉੱਥੇ ਇੰਨਾ ਵਕਤ ਹੀ ਨਹੀਂ ਮਿਲਦਾ ਸੀ ਆਪਣਾ ਸ਼ੌਕ ਪੂਰਾ ਕਰਨ ਦਾ ਲੇਕਿਨ ਇੱਧਰ ਆ ਕੇ ਸ਼ੌਕ ਪੂਰੇ ਕਰਨ ਦੀ ਕੋਸ਼ਿਸ਼ ਜ਼ਰੂਰ ਫਿਊਚਰ ਪਲਾਨਸ ਕੀ ਹੈ ਤੁਹਾਡੀਆਂ ਜੀ ਫਿਊਚਰ ਪਲਾਨ ਤਾਂ ਇਹੀ ਨੇ ਕਿ ਅੱਛੇ ਤੋਂ ਅੱਛਾ ਯਾਨੀ ਕਿ ਕੁਛ ਅਸੀਂ
ਸਾਡੇ ਦਰਸ਼ਕਾਂ ਨੂੰ ਸਾਡੇ ਸੁਣਨ ਵਾਲਿਆਂ ਨੂੰ ਦੇ ਸਕੀ। ਔਰ ਤੁਹਾਡੀ ਫਿਲਮ ਆ ਰਹੀ ਹੈ? ਹਾਂਜੀ, ਫਿਲਮ ਬਹੁਤ ਜਲਦੀ ਆ ਰਹੀ ਹੈ ਔਰ ਮੇਰੀ ਗੁਜ਼ਾਰਿਸ਼ ਹੈ ਕਿ ਜਦੋਂ ਫਿਲਮ ਆਏ ਤਾਂ ਉਹਨੂੰ ਵੀ ਤੁਸੀਂ ਪਿਆਰ ਦੇਣਾ, ਲੇਕਿਨ ਫਿਲਹਾਲ ਮੈਂ ਜ਼ਿਆਦਾ ਮੈਂ ਉਹਦੇ ਬਾਰੇ ਗੱਲਾਂ ਨਹੀਂ ਕਰ ਸਕਦਾ ਕਿਉਂਕਿ ਕਈ ਵਾਰ ਨਹੀਂ ਵੀ ਆਉਂਦੀ ਫਿਰ ਉਹ ਗੱਲ ਵੱਖਰੀ, ਲੇਕਿਨ ਇਹ ਬਹੁਤ ਜਲਦੀ ਆਏਗੀ। ਇਹਦੀ ਫਿਲਹਾਲ ਥੋੜ੍ਹਾ ਕੰਮ ਚੱਲ ਰਿਹਾ ਕਿਉਂਕਿ ਕਰੋਨਾ ਦੀ ਵਜ੍ਹਾ ਕਰਕੇ। ਹਾਂਜੀ ਬਿਲਕੁਲ ਬਿਲਕੁਲ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਥੋੜ੍ਹਾ, ਹੁਣ ਬੇਸ਼ੱਕ ਥੋੜ੍ਹਾ ਵਕਤ ਜ਼ਰੂਰ ਲੱਗਦਾ, ਲੇਕਿਨ ਇੰਤਜ਼ਾਰ ਕਰੋ, ਇੰਤਜ਼ਾਰ ਦਾ ਫਲ ਮਿੱਠਾ ਹੁੰਦਾ, ਮਿੱਠਾ ਹੁੰਦਾ। ਸਬਰ ਦਾ ਫਲ ਘੜੀਆਂ ਲੰਬੀ ਹੁੰਦੀ ਹੈ ਲੇਕਿਨ ਮਿੱਠੀ ਹੁੰਦੀ ਹੈ। ਮਿੱਠੀ, ਹਾਂ ਬਿਲਕੁਲ। ਮੈਨੀ ਜੀ, ਹਾਂਜੀ, ਤੁਹਾਡੀਆਂ ਫਿਊਚਰ ਪਲਾਨਸ ਕੀ ਹੈ? ਵਾਟਸ ਹੈਪਨਿੰਗ ਇਨ ਯੋਰ ਲਾਈਫ ਮੋਰ ਨਾਓ ਵਿਦ ਇਨ ਮਿਊਜ਼ਿਕ ਇੰਡਸਟਰੀ? ਨਾਟ ਐਨੀ ਯਾ ਨਹੀਂ, ਉਹ ਤਾਂ ਹੈਗਾ, ਮਿਊਜ਼ਿਕ ਤੇ ਕਨਸੈਂਟਰੇਟ ਕਰਨਾ ਜ਼ਿਆਦਾ ਤੇ ਆਪਾਂ ਪੇਸ਼ ਕਰਨਾ ਨਿਊ ਟਾਈਪਸ ਆਫ ਮਿਊਜ਼ਿਕ, ਯੂ ਨੋ, ਜਿੱਦਾਂ ਹੁਣ ਕਰੰਟ ਜਿਹੜੇ ਆਪਣੇ ਸਟਾਈਲ ਆਉਂਦੇ ਆ, ਇੱਕ ਤਾਂ ਦੌਰ ਚੱਲ ਪਿਆ ਹਿਪ ਹੌਪ ਦਾ ਬਹੁਤ, ਉਹਦਾ ਵੀ ਟਰਾਈ ਕਰਨਾ, ਡਿਫਰੈਂਟ ਯੂ ਨੋ ਡਰਮ ਕਾਈਂਡਸ ਆਫ ਬੀਚ, ਜਸਟ ਡਿਫਰੈਂਟ ਟਾਈਪਸ ਆਫ ਥਿੰਗਸ, ਅਤੇ ਵੀਡੀਓਜ਼ ਵੀ ਅੱਛੀ ਢੰਗ ਨਾਲ ਆਪਾਂ ਪੇਸ਼ ਕਰਨੇ। ਬਿਲਕੁਲ ਜੀ, ਮੇਰੇ ਜਿਹੜੇ ਨਾ ਜਿੰਨੇ ਵੀ ਗੀਤ ਨੇ ਉਹਨਾਂ ਦਾ ਮਿਊਜ਼ਿਕ ਕਰ ਰਹੇ ਨੇ। ਮੈਨੀ ਜੀ, ਤੁਸੀਂ ਮੇਰੇ ਕੋਲ ਦੂਰ ਬੈਠੇ ਹੋ ਲੇਕਿਨ ਮੰਮੀ ਜੀ ਨੇ ਦੇਖੋ ਨਾਲ ਦਿਖਾਤਾ, ਕਮਾਲ ਦੀ ਗੱਲ ਹੈ। ਕਮਾਲ ਸਾਡੇ ਮੰਮੀ ਜੀ ਕਰ ਸਕਦੇ ਹੈ, ਬਹੁਤ ਵਧੀਆ ਕੰਮ ਕਰਨਾ ਹੋਵੇ, ਦਿਲ ਦੂਰ ਨਾ ਹੋਵੇ, ਫਾਸਲਾ ਜਿੰਨਾ ਮਰਜ਼ੀ ਹੈ। ਹਾਏ ਹਾਏ, ਦੇਖ ਲਓ ਸੱਚੀ ਗੱਲ ਹੈ। ਮੈਂ ਤਾਂ ਕਿਹਾ ਨਾ ਕਿ ਦੇਖੋ ਕੋਈ ਵੀ ਆਪਾਂ ਕੰਮ ਕਰਦੇ ਨਾ, ਉਹਦੇ 'ਚ ਕਮਾਲ ਹੋਵੇ ਨਾ, ਬਿਲਕੁਲ ਜੀ, ਤਾਂ ਉਹਦਾ ਆਪਣਾ ਹੀ ਨਸ਼ਾ ਹੁੰਦਾ। ਆਪਾਂ ਜਿਸ ਸ਼ਰਾਬ ਦੇ ਨਸ਼ੇ ਗੱਲ ਕਰਦੇ, ਜਿਸ ਦੇ ਕੰਮ ਦੇ ਵਿੱਚ ਕਮਾਲ ਹੋਵੇ ਆਪਣਾ ਨਸ਼ਾ ਹੁੰਦਾ। ਬਿਲਕੁਲ ਬਿਲਕੁਲ, ਔਰ ਦੇਖੋ ਪਬਲਿਕ ਨੂੰ ਵੀ ਉਹੀ ਚੀਜ਼ ਅੱਛੀ ਲੱਗਦੀ ਹੈ ਜਿਹੜੀ ਥੋੜ੍ਹੀ ਜਿਹੀ ਵੱਖਰੀ ਕਿਸਮ ਦੀ ਹੋਵੇ, ਵੱਖਰੀ ਕਿਸਮ ਦੀ, ਔਰ ਇਸ ਕਰਕੇ ਸਾਨੂੰ ਵੀ ਉਹੀ ਕੋਸ਼ਿਸ਼ ਕਰਨੀ ਚਾਹੀਦੀ ਉਹਨਾਂ ਨੂੰ ਕੋਈ ਵੱਖਰੀ ਚੀਜ਼ ਦੇਣ ਦੀ, ਕਿਉਂਕਿ ਜਿਹੜਾ ਸੇਮ ਚੀਜ਼ ਜੇਕਰ ਆਪਾਂ ਸੇਮ ਚੀਜ਼ ਖਾਂਦੇ ਰਹੀਏ ਰੋਜ਼ ਦੀ, ਸਾਨੂੰ ਪਤਾ ਉਹ ਵੀ ਸਾਨੂੰ ਚੰਗੀ ਨਹੀਂ ਲੱਗਦੀ, ਔਰ ਇਸ ਕਰਕੇ ਥੋੜ੍ਹੀ ਵੱਖਰੀ ਚੀਜ਼ ਹੋਵੇ ਤਾਂ ਅੱਛਾ। ਔਰ ਮੇਰੇ ਗੀਤਾਂ ਤਾਂ ਵੈਸੇ ਬਹੁਤ ਸਾਰਾ ਮਿਊਜ਼ਿਕ ਕਰ ਰਹੇ ਨੇ, ਔਰ ਯਾਨੀ ਕਿ ਆਪਣੇ ਸਟਾਈਲ ਦੇ ਵਿੱਚ, ਕਿਉਂਕਿ ਮੈਂ ਤਾਂ ਤੁਹਾਨੂੰ ਪਤਾ ਆਪਣੇ ਪੁਰਾਣੇ ਸਟਾਈਲ ਦੇ ਨਾਲ ਗਾਈਦਾ, ਲੇਕਿਨ ਸਾਡੇ ਪੁਰਾਣੀ ਗੀਤਾਂ ਨੂੰ ਨਵੀਂ ਬੁੱਕਲ ਦੇ ਵਿੱਚ ਲਪੇਟ ਕੇ ਸਾਡੇ ਦਰਸ਼ਕਾਂ ਦੇ ਸਾਹਮਣੇ ਲੈ ਕੇ ਆ ਰਹੇ ਨੇ ਅਮਾਨੀ ਚੰਦ ਭਾਅ ਜੀ। ਅੱਛਾ, ਹਾਂਜੀ, ਔਰ ਇਹ ਬਹੁਤ ਜਲਦੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਸਾਡੀਆਂ ਨਵੀਆਂ ਆ ਰਹੀਆਂ ਵੀਡੀਓ ਵੀ, ਔਰ ਬਹੁਤ ਸਾਰੇ ਜਿਹੜੇ ਗੀਤ ਵੀ। ਅਤੇ ਤੁਹਾਡੀਆਂ ਹੋਰ ਹੋਬੀਜ਼ ਕੀ ਹੈ? ਹੋਬੀਜ਼ ਜੀ ਬਸ ਇੱਕ ਤਾਂ ਮਿਊਜ਼ਿਕ ਹੀ ਮੇਨਲੀ ਤਾਂ। ਅੱਛਾ, ਹਾਂਜੀ, ਇਸ ਤੋਂ ਇਲਾਵਾ ਬਸ ਆਪਣਾ ਲਿਖਣਾ। ਅੱਛਾ, ਹਾਂਜੀ, ਅਤੇ ਬਾਕੀ ਜਾਂ ਖਾਣਾ ਪੀਣਾ, ਤੁਹਾਨੂੰ ਪਤਾ ਸਾਡੇ ਪੰਜਾਬੀਆਂ ਦਾ ਇੱਕ ਮੇਨ ਤੇ ਚੀਜ਼, ਹਾਂਜੀ, ਮੱਕੀ ਦੀ ਰੋਟੀ ਖਾਣੇ ਹੀ ਹੋ ਕਿ ਬਣਾਉਣੇ ਵੀ ਹੋ, ਬਣਾਉਣ ਦੀ ਵੀ ਕੋਸ਼ਿਸ਼ ਕਰੀ ਦੀ, ਥੋੜਾ ਮੈਂ ਬਣਾ ਵੀ ਲੈਣਾ। ਹਾਂਜੀ, ਗੁੱਡ, ਦੈਟਸ ਗੁੱਡ, ਲੇਕਿਨ ਪਹਿਲਾਂ ਬੇਸ਼ੱਕ ਨਹੀਂ ਸੀ ਬਣਾਉਂਦੇ, ਲੇਕਿਨ ਜਦੋਂ ਦੇ ਇੱਧਰ ਆਏ ਨਾ ਉਦੋਂ ਦਾ ਬਣਾਉਣਾ ਬਣਾਉਣ ਲੱਗ ਗਏ। ਮੈਨੀ, ਵਾਟ ਯੂ ਹੈਵ ਹੌਬੀਜ਼? ਆਪਾਂ ਜਿਮ ਦੇ ਵੀ ਸ਼ੌਕੀਨ ਹਾਂ, ਬਟ ਐਜ਼ ਯੂ ਨੋ ਉਹ ਸਾਲ ਤਾਂ ਬੰਦ ਰਿਹਾ, ਸੋ ਆਪਾਂ ਢਿੱਡ ਵੀ ਬਣਾ ਲਿਆ ਖਾ ਖਾ ਕੇ, ਹੁਣ ਪ੍ਰੋਬਲੀ ਐਵਰੀਬਡੀ ਹੈਜ਼ ਨਾਓ, ਬਟ ਆਈ ਲਵ ਜਿਮ, ਮਿਊਜ਼ਿਕ ਓਬਵੀਅਸਲੀ, ਜਿਹੜਾ ਇੰਸਟਰੂਮੈਂਟਸ ਵਜਾਉਣੇ ਡਿਫਰੈਂਟ, ਉਹ ਮੈਂ ਬਹੁਤ ਲਾਈਕ ਕਰਦਾ, ਆਈ ਲਵ ਦੈਟ। ਘਰ 'ਚ ਕੋਈ ਸੀਗਾ ਮਿਊਜ਼ਿਕ ਦੇ ਵਿੱਚ ਕਿ? ਸਾਡੇ ਹੈਗੇ ਸੀ ਤਾਇਆ ਜੀ, ਪਰਮਜੀਤ ਸਿੰਘ ਥਿੰਡ, ਹੂ ਇਜ਼ ਅ ਪਾਰਟ ਆਫ ਅਮਰ ਗਰੁੱਪ, ਲਿਮਿਟ ਆਫ ਦ ਅਮਰ ਗਰੁੱਪ, ਉਹ ਸਾਡੇ ਮਾਈ ਡੈਡਸ ਬ੍ਰਦਰ, ਤੇ ਉਹ ਸੀ ਮਿਊਜ਼ਿਕ ਦੇ ਵਿੱਚ। ਵਾਟਸ ਯੋਰ ਡੈਡਸ ਨੇਮ? ਅਮਰੀਕ। Oh, I know Amrik. I knew when I got married. Amrik. There you go. What a small world, right? Yeah, but what a small world. ਇੱਥੇ ਪਤਾ ਲੱਗਣਾ ਸੀ। ਯੂ ਆਰ ਅਮਰੀਕ ਸਨ? ਹਾਂਜੀ। ਆਲ ਰਾਈਟ, ਫਿਰ ਤੇ ਘਰ ਦੇ ਬੰਦੇ ਨਿਕਲ ਆਏ। ਆਈ ਯੂ نو ਆਈ ਥੋਟ ਆ ਹੈਵ ਹਰਡ ਥਿੰਦ ਨੇਮ ਸਮਵੇਅਰ, ਐਂਡ ਪਰਮਜੀਤ ਯੂਸ ਟੂ ਲਵ ਮਿਊਜ਼ਿਕ। ਯਾ ਯਾ, ਟੋਲਕੀ। ਐਂਡ ਹੀ ਯੂਸ ਟੂ ਪਲੇ ਕੋ ਟੋਲਕੀ। ਯਾ ਯਾ, ਦੈਟਸ ਵਾਈ ਵੀ ਗਾਟ ਦਿਸ ਐਸੋ। different things, but when I was about 4 years old, from what I remember, main tolki vajonda hunda si with my grandma at the gurdwara, te utho jada shauk paya, te I think listening to Gurdas Maan at a young age, you know, I started singing as well, different things. Bahut really. Shukriya lo dosto, shukriya ada karange sade Jagtar ji da, bahut bahut shukriya ji, aur sade time jada bhajya gaya, bahut shukriya ada karange, pata nahi lagya ji kadon time, bilkul sade maine ji da lo dosto ਸ਼ੁਕਰੀਆ ਅਦਾ ਕਰਾਂਗੇ ਤੁਹਾਡੇ ਘਰ ਬੈਠਿਆਂ ਦਾ, ਜਿਹਦੇ ਤੁਸੀਂ ਟਾਈਮ ਕੱਢ ਕੇ ਜਗਦੀਪ ਦੇ ਪ੍ਰੋਗਰਾਮ ਦੇਖਦੇ ਹੋ, ਆਪਣੇ ਸਿਤਾਰੇ ਦੇਖਦੇ ਹੋ, ਔਰ ਕੰਪੀਟੀਸ਼ਨ ਵੀ ਜਗਦੀਪ ਦੇਖਦੇ ਹੋ, ਔਰ ਤੁਹਾਡਾ ਸ਼ੁਕਰੀਆ ਅਦਾ ਕਰਦੇ ਹੋਏ ਤੁਹਾਨੂੰ ਦੱਸਾਂਗੇ ਕਿ ਹੁਣ ਜਗਦੀਪ ਹਾਜ਼ਰ ਹੋਏਗੀ ਅਗਲੇ ਟਿਊਜ਼ਡੇ ਕੰਪੀਟੀਸ਼ਨ ਲੈ ਕੇ, ਸੋ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ। ਆਪਣਾ ਖਿਆਲ ਰੱਖਣਾ, ਕਹਿੰਦੇ ਕਿਸੇ ਦਾ ਵੀ ਖਿਆਲ ਰੱਖਣਾ, ਜੇ ਕਿਸੇ ਦਾ ਖਿਆਲ ਰੱਖੋਗੇ ਨਾ ਉੱਪਰ ਵਾਲਾ ਤੁਹਾਡਾ ਖਿਆਲ ਰੱਖੇਗਾ। ਇਸੇ ਦੇ ਨਾਲ ਸਾਡੇ ਜਗਤਾਰ ਜੀ ਨੂੰ ਅਤੇ ਮੈਨੀ ਜੀ ਨੂੰ ਅਤੇ ਜਗਦੀਪ ਨੂੰ ਆਗਿਆ ਦਿਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਗੁਰਦੇਵ।